ਇੱਕ ਅੱਧਾ ਗਾਉਣ ਸੁਣਾ ਦੋ। ਕਿਹੜੇ ਕਿਹੜੇ ਕਿਹੜੇ? ਕੋਈ ਸੁਹਾਗ ਘੋੜੀ ਸਿੱਠਣੀਆਂ, ਹਾਏ ਹਾਏ ਸਿੱਠਣੀਆਂ, ਕੋਈ ਟੱਪਾ, ਕੋਈ ਮਾਈਆ, ਹਾਂ ਮਾਈਆ ਕਰਕੇ ਹਾਂ ਪਰੇ ਰੱਖੀ ਜਰਾ ਕੋਈ ਕਾਨੂੰ ਪੰਚਤੀਆਂ ਬੈਠ ਕਾਨੂੰ ਰੱਖਿਆ ਸੀ ਵੇੜਾ, ਨੌਕਰਾਏ ਕਾਨੂੰ ਰੱਖਿਆ ਸੀ ਵੇੜਾ, ਬੈਠੂ ਨੂੰ ਤੇਰੇ ਬੈਠ ਕਾਨੀ ਕੱਤਣੇ ਨੂੰ ਅਬੇੜਾ, ਗੋਰੀਏ ਨੀ ਕੱਤਣੇ ਨੂੰ ਅਬੇੜਾ, ਆਪ ਤਾਂ ਚੱਲਿਆ ਨੌਕਰੀ ਵੇ ਇੱਥੇ ਵਸੂਗਾ ਕਿਹੜਾ, ਨੌਕਰਾ ਇੱਥੇ ਵਸੂਗਾ ਕਿਹੜਾ, ਮੈਂ ਤਾਂ ਚੱਲਿਆ ਨੌਕਰੀ ਨੀ ਛੋਟਾ ਪਾਈ ਜੂ ਮੇਰਾ, ਗੋਰੀਏ ਨੀ ਛੋਟਾ ਪਾਈ ਜੂ ਮੇਰਾ, ਪਾਈ ਤਾਂ ਤੇਰਾ ਨੌਕਰਾ ਵਸਰੀ ਕਾਇਆ ਮੇਰਾ, ਨੌਕਰਾ ਵਸਰੀ ਕਾਇਆ ਮੇਰਾ, ਬੱਚਿਆਂ ਤੇਰਿਆਂ ਨੂੰ ਮਾਰੂਗਾ ਵੇ ਦਿਲ ਤੜਫੂਗਾ ਮੇਰਾ, ਨੌਕਰਾ ਵੇ ਦਿਲ ਤੜਫੂਗਾ ਮੇਰਾ, ਬੂਹਿਆਂ ਨੂੰ ਮਾਰੂ ਜੰਦੜੇ ਵੇ ਪੇਕੇ ਲਾ ਲਉਂਗੀ ਡੇਰਾ, ਨੌਕਰਾ ਪੇਕੇ ਲਾ ਲਉਂਗੀ ਡੇਰਾ, ਪੇਕੀ ਤਾਂ ਬਸਣ ਕੁਆਰੀਆਂ ਨੀ ਉੱਥੇ ਕੰਮ ਕੀ ਤੇਰਾ, ਗੋਰੀਏ ਨੀ ਉੱਥੇ ਕੰਮ ਕੀ ਤੇਰਾ, ਬੀਰਿਆਂ ਦੇ ਤੋਂ ਪੱਲੜੇ ਵੇ ਮੈਨੂੰ ਰਿਜਕ ਬਥੇਰਾ, ਨੌਕਰਾ ਵੇ ਮੈਨੂੰ ਰਿਜਕ ਬਥੇਰਾ, ਰਿਜਕ ਦੀ ਕੋਈ ਗੱਲ ਨਹੀਂ ਨੀ ਤੈਨੂੰ ਰਿਜਕ ਬਥੇਰਾ, ਜਦ ਬੈਠੂ ਸਹੇਲੀਆਂ ਕੋ ਚੇਤਾ ਆ ਜਾਊਗਾ ਮੇਰਾ, ਗੋਰੀਏ ਨੀ ਚੇਤਾ ਆ ਜਾਊਗਾ ਮੇਰਾ, ਬੱਚਿਆਂ ਤੇਰਿਆਂ ਨਾ ਖੇਲੂੰਗੀ ਵੇ ਦਿਲ ਲੱਗ ਜਾਊਗਾ ਮੇਰਾ, ਨੌਕਰਾ ਵੇ ਦਿਲ ਲੱਗ ਜਾਊਗਾ ਮੇਰਾ। ਬਸ ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਵਾਕਈ ਬਹੁਤ ਬਹੁਤ ਸੋਹਣਾ ਗੀਤ ਸੀ ਤੇ ਬੜਾ ਹੀ ਸੋਹਣਾ ਗਾਇਆ ਜੀ ਤੁਸੀਂ, ਕਮਾਲ ਕਰ ਦਿੱਤੀ। ਲਓ ਜੀ, ਬਜ਼ੁਰਗਾਂ ਨੂੰ ਮਿਲਦੇ ਲੱਭਦੇ ਪੁਰਹੀਰਾਂ ਪਹੁੰਚ ਗਏ ਹਾਂ, ਅਤੇ ਪੁਰਹੀਰਾਂ 'ਚ ਜਿਹੜੇ ਬੀਬੀ ਜੀ ਸਾਡੇ ਨਾਲ ਬੈਠੇ ਆ, ਇਹਨਾਂ ਦਾ ਪਿੰਡ ਆ ਬਡਲਾ, ਪੇਕਿਆਂ ਦਾ ਪਿੰਡ, ਹਾਟਾ ਬਡਲਾ। ਇਹ ਪਿੰਡ ਮੁਸਲਮਾਨ ਨਾਰੂ ਰਾਜਪੂਤਾਂ ਦੇ ਬਹੁਤ ਵੱਡੇ ਪਿੰਡ ਸਨ, ਅਤੇ ਬੀਬੀ ਜੀ ਕੋਲੋਂ ਗੱਲਾਂ ਪੁੱਛਣੀਆਂ ਆਪਾਂ ਉਸ ਵੇਲੇ ਦੀਆਂ ਜਦੋਂ ਪੰਜਾਬ ਸਾਂਝਾ ਪੰਜਾਬ ਸੀ, ਪੰਜਾਬ ਦੀ ਵੰਡ ਨਹੀਂ ਸੀ ਹੋਈ, ਜਦੋਂ ਹਾਟੇ ਬਡਲੇ ਦੇ ਵਿੱਚ ਖਾਸ ਤੌਰ 'ਤੇ ਬਡਲੇ ਦੇ ਵਿੱਚ ਮੁਸਲਮਾਨ ਵੱਸਦੇ ਸਨ। ਅੱਛਾ ਬੀਬੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ। ਮੇਰਾ ਨਾਮ ਚੰਨਣ ਕੌਰ ਜੀ। ਇਹ ਬੀਬੀ ਜੀ, ਕਿੰਨਾ ਕੁ ਯਾਦ ਆ ਤੁਹਾਨੂੰ ਰੌਲਿਆਂ ਤੋਂ ਪਹਿਲਾਂ ਦਾ ਬਡਲਾ? ਮੈਨੂੰ ਜਾਣੀ ਸੁਰ ਤੋਂ ਆ ਸਾਰੀ, ਕੋਈ 7 ਸਾਲ ਦੀ ਸੀਗੀ, ਮੇਰੀ ਸੋਝੀ ਸਾਰੀ ਆ ਪਤਾ ਆ ਮੈਨੂੰ, ਵੀ ਮੁਸਲਮਾਨਾਂ ਨੇ ਕੀਤਾ ਸਾਨੂੰ ਦੱਸਿਆ ਆਣ ਕੇ ਭਾਈ ਚਲੇ ਜਾਣਾ ਤੁਹਾਡੇ ਸਾਰੇ ਨੇ, ਇਹਨਾਂ ਦਾ ਅਸੀਂ ਜਲੂਸ ਜਲਾਸ ਕੱਢਣੇ, ਇੱਦਾਂ ਝੰਡੇ ਝੁੰਡੇ ਲੈ ਕੇ ਘੁੰਮਣਾ, ਅਸੀਂ ਨੱਠ ਨੱਠ ਕੇ ਦੇਖਣ ਜਾਣਾ ਉਹਨੂੰ, ਅਸੀਂ ਕਹਿਣਾ ਘਰੇ ਕੀ ਕਰਦੇ ਆ ਮੁੰਡੇ ਅਸੀਂ ਤੁਹਾਡੇ ਵਰਗੇ, ਅਸੀਂ ਦੇਖਣ ਜਾਣਾ, ਅਸੀਂ ਸੁਣਨਾ, ਉਹਨਾਂ ਨੇ ਕਹਿਣਾ ਇੱਕ ਜਲੇਬੀ ਤੇਲ ਮੇ, ਅਸੀਂ ਕਹਿਣਾ ਸਾਰੇ ਹਿੰਦੂ ਜੇਲ ਮੇ, ਮੁਸਲਮਾਨਾਂ ਦੇ ਨਾਲ ਅਸੀਂ ਵੀ ਜਾ ਕੇ ਨੱਠ ਕੇ ਦੇਖਣ ਜਾਣਾ। ਕਿਹੜਾ ਗੀਤ ਗਾਉਂਦੇ ਹੁੰਦੇ ਸੀ ਉਹ? ਉਹਨਾਂ ਨੇ ਕਹਿਣਾ ਇੱਕ ਜਲੇਬੀ ਤੇਲ ਮੇ ਸਾਰੇ ਹਿੰਦੂ ਜੇਲ ਮੇ, ਅਸੀਂ ਸਾਰੇ ਹਿੰਦੂਆਂ ਨੂੰ ਅਸੀਂ ਜੇਲ ਚ ਕਰਾਉਣਾ, ਅਸੀਂ ਇਧਰੋਂ ਜਾਣਾ ਨੀ। ਇਹ ਕੁਦਰਤ ਐਸੀ ਮਾਲਕ ਦੀ ਹੋਈ, ਜਿੱਦਣ ਈਦ ਵਾਲਾ ਦਿਨ ਸੀ ਉੱਥੇ ਸਾਰੇ ਲੋਕ ਇਕੱਠੇ ਹੋ ਗਏ, ਸਾਨੂੰ ਵਿਹੜੇ ਵੀ ਆ ਕੇ ਦੱਸ ਦਿੱਤੇ ਚੜਕ ਪਰੇ ਨੂੰ ਆ ਕੇ,
ਤਾਂ ਵਿਹੜੇ ਇਕੱਠੇ ਹੋ ਕੇ ਆ ਕੇ ਦੱਸ ਗਏ ਵੀ ਅੱਜ ਹਮਲਾ ਹੋਣਾ ਤੁਹਾਡੇ ਪਿੰਡ, ਵੀ ਮੁਸਲਮਾਨਾਂ ਨੇ ਆਣ ਕੇ ਤੁਹਾਨੂੰ ਮੁਸਲਮਾਨਾਂ ਨੂੰ ਕੱਢਣਾ। ਉੱਧਰ ਬਹੁਤੇ ਪਿੰਡ ਉੱਜੜ ਉੱਜੜ ਕੇ ਸਾਡੇ ਪਿੰਡ ਵੀ ਆ ਗਏ, ਉੱਥੇ ਬਿਲਕੁਲ ਆ ਗਏ ਸੀ, ਹਵੇਲੀਆਂ ਭਰ ਗਈਆਂ ਸੀ ਮੁਸਲਮਾਨਾਂ ਦੀਆਂ। ਤਾਂ ਸਾਨੂੰ ਇੰਨਾ ਪਤਾ ਨਹੀਂ ਸੀ, ਸਾਡੇ ਵਿਹੜੇ ਜੈਲਦਾਰ ਆਇਆ ਆਣ ਕੇ ਮੇਰੀ ਤਾਈ ਨੂੰ ਕਹਿੰਦਾ ਭਈ ਨੰਦੀਏ ਕੁੜੀਆਂ ਨੂੰ ਲੈ ਕੇ ਬਾਹਰ ਨੂੰ ਨਾ ਜਾਵੀਂ, ਪੱਠਿਆਂ ਨੂੰ ਦੂਰ ਨਾ ਜਾਵੀਂ। ਕਹਿੰਦਾ ਅਸੀਂ ਕਿਹਾ ਕੀ ਗੱਲ, ਉਹ ਫਿਰ ਪੁੱਛਿਆ, ਉਹ ਕਹਿੰਦਾ ਨਹੀਂ ਪਤਾ ਨਹੀਂ ਕਿੱਦਾਂ ਦਾ ਭਾਣਾ ਵਰਤਣਾ ਕਿੱਦਾਂ ਦਾ ਨਹੀਂ ਵਰਤਣਾ, ਭਈ ਦੂਰ ਨਾ ਜਾਵੀਂ। ਮੇਰੇ ਪਿੰਡ ਦੀ ਇੱਜ਼ਤ ਵਾ, ਬਹੁਤ ਚੰਗੇ ਸੀ ਮੁਸਲਮਾਨ, ਕਹਿਣਾ ਬਹੁਤ ਵੀਰਦੇ ਸੀ ਲੋਕ, ਸਾਡੇ ਨਸਾਂਝੀ ਸੀ ਉਹ। ਤਾਂ ਉਹ ਕਹਿੰਦੀ ਅੱਛਾ, ਕਹਿੰਦਾ ਪੁੱਛਾ ਕਿ ਜਿੱਥੋਂ ਮਰਜ਼ੀ ਪੱਠੇ ਵੱਢ ਲਿਆ, ਨੇੜੇ ਲਿਆਈ ਕੁੜੀਆਂ ਲੈ ਕੇ ਜਾਂਦੀਆਂ ਤੂੰ। ਅੱਛਾ ਇਹ ਵੀ ਗੱਲਾਂ ਹੋਈਆਂ। ਫਿਰ ਚਲੋ ਭਾਣਾ ਮਾਲਕ ਦਾ ਵਰਤਿਆ, ਵੀ ਉਹ ਦਿਨ ਆਏ ਗਿਆ, ਆਏ ਗਿਆ ਤਾਂ ਦੱਸ ਗਏ ਵਿਹੜੇ ਆਣ ਕੇ ਭਈ ਜਿੱਥੇ ਕਿਤੇ ਤੁਹਾਡੇ ਲੁੱਕ ਛੁੱਕ ਹੁੰਦਾ ਲੁੱਕ ਜਾਓ, ਸਾਡੇ ਪਹਿਲੇ ਨੰਬਰ 'ਤੇ ਸਾਡਾ ਘਰ ਵਾ, ਬੱਲੇ ਦੇ ਵਿੱਚ ਸਾਡਾ ਘਰ, ਪਹਿਲੋਂ ਗਲੀ 'ਚ ਵੜਦੇ ਹਾਂ ਸਾਡਾ ਹੀ ਘਰ ਆਉਂਦਾ। ਅੱਛਾ ਸਾਨੂੰ ਸੀਗਾ ਵੀ ਸਾਨੂੰ ਕਿਤੇ, ਫਿਰ ਉੱਥੋਂ ਵੀ ਅਸੀਂ ਕੀ ਕੀਤਾ, ਰਾਜਪੁਰ ਨੂੰ ਤੁਰ ਪਏ। ਮੇਰੀ ਮਾਂ ਨੇ ਇੰਨੀਆਂ ਕੁਟੁੰਬਾਂ ਸੀਗੀਆਂ ਰੱਖੀਆਂ ਤੌਲੇ 'ਚ ਪਾ ਕੇ, ਹੁਣ ਚੁੰਨੀ ਪਰਨੇ 'ਚ ਮਲੇਰੀ ਕੀਤੀਆਂ, ਮਲੇੜ ਕੇ ਤਾਂ ਹੁਣ ਗਠਲੀ 'ਚ ਬੰਨੀ ਕੱਚ 'ਚ ਦਿੱਤੀ, ਤੁਰ ਪਏ ਰਾਜਪੁਰ ਚਲੇ ਗਏ ਅਸੀਂ। ਰਾਜਪੁਰ ਨੂੰ ਚਲੇ ਗਏ, ਇੱਕ ਸਿਰਫ ਉਹ ਟੁੰਬਾ ਹੀ ਮੇਰੀ ਮਾਂ ਲੈ ਕੇ ਗਈ, ਬਾਕੀ ਘਰ ਸਾਰਾ ਇੱਥੇ ਹੀ ਸੀਗਾ। ਤਾਂ ਫਿਰ ਉਹ ਉੱਥੇ ਚਲੇ ਗਏ ਜਾ ਕੇ ਰਾਜਪੁਰ ਬੈਂਕ ਦੇ ਵਿੱਚ, ਨਾ ਕੋਠੇ 'ਤੇ ਚੜ੍ਹ ਗਏ, ਬਹਿ ਗਏ ਉੱਥੇ ਕੋਠੇ 'ਤੇ ਜਾ ਕੇ, ਵੇਖਣ ਗਏ ਜਾਂ ਤਕਾਲਾਂ ਪਈਆਂ ਠਾ ਠਾ ਆਉਂਦੀ। ਫਿਰ ਜਿਹੜਾ ਤੁਸੀਂ ਕਹਿੰਦੇ ਨਾ ਬਾਬਾ ਢੇਡੇ ਸ਼ਾਹ ਸਾਈਂ ਦੇ ਮੁਕਾਮ ਵਾਲੇ, ਉੱਥੇ ਆਣ ਕੇ ਉਹਨਾਂ ਨੇ ਗੋਲੀ ਚਲਾਈ ਆ, ਉੱਥੇ ਆਣ ਕੇ ਸਾਈਂ ਹੁਣੀ ਸਾਡੇ ਵਿਹੜੇ ਆ ਗਏ, ਉਸੇ ਸਾਈਂ ਹੁਣੀ ਹੀ ਸਾਡੇ ਮੇਰੇ ਤਾਇਆਂ ਚਾਚਿਆਂ ਦੇ ਘਰੀ ਉੱਥੇ ਆ ਗਏ, ਉਸੇ ਬੀਬੀਆਂ ਵੀ ਤਾਂ ਸਾਈਂ ਹੁਣੀ ਵੀ ਸਾਰੇ ਉੱਦਾਂ, ਜਿੱਦਾਂ ਵਿਚਾਰੇ ਜਿੰਨੀ ਕੱਪੜੀ ਆਏ ਅਤੇ ਉਹਨੀ ਕੱਪੜੀ ਉਹ ਚਲੇ ਗਏ, ਉਹ ਪਾਕਿਸਤਾਨ ਵੀ ਉਹਨੀ ਕੱਪੜੀ ਚਲੇ ਗਏ। ਫਿਰ ਉਹ ਅਸੀਂ ਜਦੋਂ ਕੋਠੇ 'ਤੇ ਚੜ੍ਹੇ ਤਾਂ ਬਈ ਬਸ ਉੱਥੇ ਆਣ ਕੇ ਜਾਣੀ ਪਿੰਡ ਬਲੜੇ, ਉੱਥੇ ਸਾਡੇ ਮੁਕਾਮ ਸਾਈਂ ਦੇ ਹਮਲਾ ਹੋ ਗਿਆ, ਸਾਰੇ ਲੋਕ ਬਾਹਰ ਨੂੰ ਨਿਕਲ ਕੇ ਇੱਕ ਤਰਫ ਸਾਡੀ ਨਾ ਸਾਰੀ ਮਾਰ ਦਿੱਤੀ ਉਹਨੇ ਸਾਰੀ। ਉਹ ਵਿਚਾਰੇ ਦੇਖਣੇ ਨਿਕਲੇ ਸੀ, ਉਹਨਾਂ ਕੋਲ ਸੰਦ ਸਮਾਨ ਸੀ ਘੋੜਿਆਂ 'ਤੇ, ਜੋ ਪਿੰਡ ਦੇ ਜ਼ਿਮੀਂਦਾਰ ਜਿਹੜੇ ਸਾਡੇ ਮੁਸਲਮਾਨ ਜਿਹੜੇ ਜ਼ਿਮੀਂਦਾਰ ਬਹੁਤੇ ਜਥੇਦਾਰ ਬਣੇ ਉੱਥੇ ਅਤੇ ਜਥੇਦਾਰ, ਤਾਂ ਮੇਰਾ ਭਰਾ ਤਾਂ ਦੋ ਮੇਰੇ ਪਹਿਲਾਂ ਹੀ ਇੱਧਰ ਗਏ ਸੀ, ਜਨੋਹੇ ਰਹਿੰਦੇ ਸੀ, ਜਨੋਹੇ ਰਹਿੰਦੇ ਹੁੰਦੇ ਸੀ ਭਾ, ਤਾਂ ਦੋਵੇਂ ਦਣੇ ਤਾਂ ਬਸ ਉਹ ਫਿਰ ਅਸੀਂ ਚਲੇ ਗਏ ਉੱਥੇ। ਜਾਂ ਤਾਂਹੀਓ ਪਤਾ ਲੱਗਿਆ ਅੱਗਾਂ ਲੱਗ ਗਈਆਂ, ਬੁਰਾ ਹਾਲ, ਦੁਹਾਈਆਂ ਪੈਣ, ਕਣਕਾਂ 'ਚ ਨੂੰ ਇੱਧਰਲੇ ਲੋਕ ਤਾਂ ਕਣਕਾਂ 'ਚ ਨੂੰ ਜਵਾਰਾਂ 'ਚ ਨੂੰ ਜਾ ਕੇ ਜਵਾਰਾਂ ਸੀਆਂ, ਉਦੋਂ ਨੱਠ ਗਏ ਉਹ ਜਵਾਰਾਂ 'ਚ ਜਾ ਕੇ, ਕੋਈ ਵੜ ਗਏ ਕੋਈ ਕਿਸੇ ਕੋਈ ਕਿਸੇ, ਪਰ ਮਾਰੇ ਬਹੁਤੇ, ਮਰ ਬਹੁਤੀ, ਇੱਕ ਤਰਫ ਮਰ ਗਏ, ਚਾਰ ਤਰਫਾਂ ਸਾਡੇ ਪਿੰਡ ਦੀਆਂ ਇੱਕ ਤਰਫ ਤਾਂ ਮਰੇ ਹੀ ਗਈ ਸਾਰੀ। ਫਿਰ ਬਾਅਦ 'ਚ ਸਾਰੀ ਅਸੀਂ ਫਿਰ ਚਾਰ ਦਿਨ ਰਹੇ, ਚਾਰ ਦਿਨ ਰਹਿ ਕੇ ਘਰ ਨੂੰ ਆਏ, ਬੱਕਰੀਆਂ ਪੇਡਾਂ ਕੁੱਕੜ ਜਾਣੀ ਮਹੀਆਂ ਗਾਈਆਂ ਬਹੁਤ ਅਵਾਰਾ ਘੁੰਮਣ ਪਿੰਡ ਦੇ ਵਿੱਚ, ਜੋ ਸੀਗਾ ਕੋਈ ਨਾ ਬੰਦਾ ਦੇਖਣ ਨੂੰ ਨਾ ਮਿਲੇ, ਪਸ਼ੂ ਬਹੁਤ ਘੁੰਮਣ। ਸਾਨੂੰ ਫਿਰ ਡਰ ਲੱਗੇ, ਬਾਕੀ ਵਿਹੜਾ ਉੱਥੇ ਹੀ, ਸਾਨੂੰ ਬਹੁਤ ਡਰ ਲੱਗੇ, ਅਸੀਂ ਫਿਰ ਪਜੌੜੇ ਚਲੇ ਗਏ ਇੱਕ ਰਾਤ ਰਹੇ। ਉਹ ਕਿਸੇ ਨੇ ਆਣ ਕੇ ਠਾਹ ਠਾਹ ਕੀਤੀ, ਬੜਾਵਾ ਸਿਰ ਧੋਂਦੀ ਸੀ, ਮੈਂ ਸਿਰੇ ਹੀ ਧੋਂਦੀ ਨੱਠ ਗਈ, ਮੈਂ ਕਿਹਾ ਮੈਂ ਨਾ ਮਰ ਜਾਵਾਂ, ਨੱਠ ਗਈ ਗਾਹਾਂ ਦਿਆਂ ਘਰ ਵਾਲ ਨੂੰ। ਫਿਰ ਆਏ ਮੁੜ ਕੇ ਇਕੱਠੇ ਹੋਏ, ਤਾਂ ਬਸ ਫਿਰ ਅਸੀਂ ਪਜੌੜੇ ਚਲੇ ਗਏ, 8 ਦਿਨ ਅਸੀਂ ਪਜੌੜੇ ਰਹੇ। ਮੇਰੀ ਮਾਂ ਨੇ ਚੱਕੀ ਪੀ ਕੇ ਰੋਟੀਆਂ ਪਕਾਉਣੀਆਂ, ਮੇਰੇ ਬਾਪੂ ਅਤੇ ਮਾਸੀ ਦੇ ਪੁੱਤ ਸੀ ਜਿਨ੍ਹਾਂ ਦੇ ਘਰ ਅਸੀਂ ਰਹੇ, ਅੱਜ ਨਹੀਂ ਮੈਨੂੰ ਚੇਤਾ ਕਿੱਥੇ ਸੀਗੇ ਉਹ, ਇੰਨਾ ਚੌਵੀ ਚੇਤਾ ਵੀ 8 ਦਿਨ ਅਸੀਂ ਪਜੌੜੇ ਰਹੇ। 8 ਦਿਨਾਂ ਬਾਅਦ ਅਸੀਂ ਫਿਰ ਆਏ, ਆਏ ਤਾਂ ਰਾਹਾਂ ਦੇ ਵਿੱਚ ਕਣਕ ਐਡੀ ਜੰਮੀ, ਲੋਕ ਕਣਕਾਂ ਵੀ ਢੋ ਲਈਆਂ, ਪਸ਼ੂ ਵੀ ਸਾਰੇ ਫਲ ਲਏ, ਤਾਂ ਜੋ ਕੁੱਕੜ ਬੱਕਰੀ ਸਭ ਫੜ ਕੇ ਲੈ ਗਏ, ਲੋਕ ਲੁੱਟ ਪੈ ਗਏ, ਕੁਛ ਨਹੀਂ ਰਿਹਾ ਪਿੰਡ ਦੇ ਵਿੱਚ। ਗੱਡੇ ਲਾਇਓ ਸੀ ਜੋ ਸਾਡੇ ਪਿੰਡ ਇੱਧਰਲੇ ਆਹਾ ਭਾਵਾਂ ਦੇ ਸਭ ਲੈ ਗਏ ਲੁੱਟ ਕੇ। ਜਦੋਂ ਅਸੀਂ ਆਏ ਤਾਂ ਸਾਨੂੰ ਕਹਿੰਦੇ ਆ ਵੀ ਦੱਸੋ, ਪਤਾ ਨਹੀਂ ਇੱਦਾਂ ਦਾ ਸਮਾਂ ਬੀਤਿਆ, ਗਾਹਾਂ ਕਣਕ ਕਿਸੇ ਨੇ ਬੀਜਣੀ ਜਾਂ ਨਹੀਂ ਬੀਜਣੀ, ਜਵਾਰ ਕਣਕ ਹੋਣੀ ਕਿ ਨਹੀਂ ਹੋਣੀ, ਖਾਵਾਂਗੇ ਕੀ ਜੇ ਜ਼ਿੰਦਗੀ ਰਹੀ ਤਾਂ। ਕਹਿੰਦੇ ਵੀ ਤੂੰ ਮੇਰੇ ਬਾਪੂ ਨੂੰ ਕਹਿੰਦੇ ਆਤਮਾ ਨੂੰ ਤੂੰ ਪੈਸੇ ਕਿਤੇ ਜਾ ਕੇ ਦਾਣੇ ਲੈ ਆ ਪਿੰਡੋਂ, ਵਖੇ ਆਹ ਦਾਣੇ ਜੀ ਨਾ ਕਰੇ ਪਿੰਡ ਨੂੰ ਜਾਣੇ ਨੂੰ। ਜਾਗ ਜਦ ਅਸੀਂ ਗਏ, ਮੈਂ ਤੇ ਬਾਪੂ ਗਏ ਦੋ ਜਣੇ, ਤਾਂ ਕੋਠੀ ਵਿੱਚੋਂ ਕਣਕ ਕੱਢ ਕੇ ਗਏ, ਮੈਨੂੰ ਅਜੇ ਵੀ ਚੇਤਾ ਉਸ ਕੋਠੀ ਦਾ ਅਤੇ ਉਸ ਘਰ ਦਾ,
ਜਿੱਥੋਂ ਤੁਸੀਂ ਕਣਕ ਲਿਆਂਦੀ? ਜਿੱਥੋਂ ਕਣਕ ਸੀ ਨਾ, ਕਣਕ ਕੋਈ ਕੱਢ ਕੇ ਲੈ ਗਏ ਤਾਂ ਥੱਲੇ ਰੇਤਾ ਪਾਈ ਉਹ ਸੀ, ਰੇਤਾ ਦੇ ਵਿੱਚ ਕਣਕ ਸੀ। ਮੈਂ ਅਸੀਂ ਛਾਣ ਨਾਲ ਲਿਜਾ ਕੇ ਉਹ ਕਣਕ ਛਾਣ ਕੇ ਅਸੀਂ ਮਾਣ ਰੇੜ ਮਾਣ ਕਰ ਫਿਰ ਤੀ ਕੱਢ ਕੇ ਲੈ ਜਾਏ। ਅਸੀਂ ਰੇਤਾ ਛਾਣ ਕੇ ਸਿੱਟੇ ਆਏ, ਕਣਕ ਲੈ ਜਾਏ ਕੱਢ ਕੇ ਲਿਆਣ ਕੇ ਅਸੀਂ ਫਿਰ ਉਹ ਸਵਾਰੀ ਬਣਾਈ ਉਹ, ਫਿਰ ਅਸੀਂ ਪੀਣ ਪੂਣ ਕੀਤੇ। ਫਿਰ ਲੋਕਾਂ ਦੇ ਘਰਾਂ 'ਤੇ ਲੋਕ ਰੱਦ ਬਣੇ, ਭਾਂਡੇ ਵੀ ਚੱਕ, ਹੋਰ ਵੀ ਚੱਕ, ਉਰੇ ਪਰੇ ਅਸੀਂ ਵੀ ਗਈਆਂ ਦੋ ਕੁੜੀਆਂ, ਅਸੀਂ ਕਿਹਾ ਚਲੋ ਅਸੀਂ ਵੀ ਲਿਆਉਂਦੇ ਕੁਛ। ਜਦ ਅਸੀਂ ਗਈਆਂ ਸੀ ਬੰਗਾਂ ਚੂੜੀਆਂ ਵਾਲਿਆਂ ਦੇ ਘਰ ਜਾ ਬੜੀਆਂ, ਜਿੱਥੇ ਹੱਟੀ ਸੀ ਬੰਗਾਂ ਵਾਲਿਆਂ ਦੀ, ਉੱਥੋਂ ਐਨਣੀਆਂ ਸੀ ਬੰਗਾਂ ਦੇ ਗੁੱਛੇ ਚੱਕੇ, ਚੁੰਨੀਆਂ 'ਚ ਬੰਨੇ, ਸਿਰ 'ਤੇ ਰੱਖ ਕੇ ਲੈ ਆਈਆਂ। ਤੁਹਾਡੇ ਵਰਗੇ ਸਾਡੇ ਭਰਾ ਸੀਗੇ, ਉਹ ਕਹਿੰਦੇ ਕੁੜੀ ਜਾ ਵੀ ਉਹ ਕੀ ਲੈ ਆਈਆਂ, ਸਿੱਟੋ ਇਹਨਾਂ ਨੂੰ ਕਹਿੰਦਾ, ਸਿੱਟੋ ਇਹਨਾਂ ਨੂੰ ਕਹਿੰਦਾ। ਅਸੀਂ ਆ ਕੇ ਬੰਗਾਂ ਚੂੜੀਆਂ ਲੈ ਆਈਆਂ, ਕੰਘੀਆਂ ਲੈ ਆਈਆਂ, ਸ਼ੀਸ਼ੇ ਲੈ ਆਈਆਂ, ਲਿਆਉਣ ਗਏ ਅਸੀਂ ਮਨਿਆਰੀ ਵਾਲਿਆਂ ਘਰ ਸਾ। ਦੁਨੀਆਂ ਮਰਦੀ ਪਈ ਸੀ, ਤੁਸੀਂ ਮੇਕਅਪ ਦਾ ਸਮਾਨ ਲੈ ਆਉਂਦਾ, ਸਾਨੂੰ ਕੀ ਪਤਾ ਹੈ। ਜਦ ਅਸੀਂ ਘਰ ਆਏ ਤਾਂ ਸਾਡੇ ਭਰਾਵਾਂ ਨੇ ਸੱਟੇ ਨਾ, ਉੱਦਾਂ ਹੀ ਸਟਾ ਦਿੱਤੀਆਂ, ਕਹਿੰਦੇ ਸੱਟ ਸਿੱਟ ਕੇ ਆਵੋ। ਅਸੀਂ ਦੋਹਾਂ ਜਣੀਆਂ ਨੂੰ, ਮੇਰੀ ਭੈਣ ਤਾਏ ਦੀ ਕੁੜੀ ਨੇ ਸੈਂਕੜੀਆ ਜੁਰਾਮ ਸੀ, ਅਸੀਂ ਦੋ ਜਣੀਆਂ ਗਈਆਂ। ਅਸੀਂ ਜਿੱਥੇ ਮੇਰੇ ਭਰਾ ਨੂੰ ਥੈਂ ਲਿਆ ਵਕੀਲ ਨੇ, ਉਸ ਥੈਂ 'ਚ ਉੱਥੇ ਚੋਅ ਸੀਗਾ, ਉੱਥੇ ਟੋਏ ਕੱਢੇ, ਇੱਦਾਂ ਟੋਏ ਕੱਢ ਕੇ ਬੰਗਾਂ ਚੂੜੀਆਂ ਸਭ ਕੁਛ ਦੱਬ ਦਿੱਤੀਆਂ ਉੱਥੇ। ਤੁਹਾਨੂੰ ਕੀ ਲੱਗਦਾ ਯੁੱਗ ਪੈਣਗੀਆਂ? ਅਸੀਂ ਕੀ ਕੀਤਾ, ਉੱਤੇ ਘਾਹ ਦੇ ਦਿੱਤਾ ਸੀ ਕਿ ਵੀ ਆਹ ਮੇਰੀਆਂ ਆ ਤੇਰੀਆਂ, ਰੌਲੇ ਹਟ ਜਾਊਗੇ ਫਿਰ ਪੱਟ ਲਵਾਂਗੇ, ਹੈ ਫਿਰ ਗੱਲ ਲੈ ਜਾਵਾਂਗੇ। ਤਾਂ ਉਹ ਮੁੰਡੇ ਕਾਰਨ ਕੁੜੀ ਜਾ ਵੀ ਹੁਣ ਤਾਂ ਕਾਲੀਆਂ ਬੰਗਾਂ ਪਾਉਂਦੇ ਆ, ਹੁਣ ਨਹੀਂ ਇਹ ਪਾਉਣੀਆਂ। ਅਸੀਂ ਬੰਗਾਂ ਬੁੰਗਾਂ ਵੀ ਸਾਰੀਆਂ ਸਿੱਟੇ ਆਈਆਂ ਉੱਥੇ, ਮੀਂਹ ਆ ਗਿਆ, ਹੜ ਗਿਆ, ਸਭ ਕੁਛ ਲੈ ਗਿਆ ਉਹ ਵੀ ਚਲਾ ਗਿਆ ਸਾਰਾ। ਇੱਦਾਂ ਹੀ ਭਰਾਵਾ ਬੇਫਤਾ ਬਹੁਤ ਰਹੀ। ਫਿਰ ਜਿਹੜੇ ਮਾਰੇ ਉਹ ਬੰਦੇ ਪਏ ਸੀ ਨਾ, ਉਹ ਪੰਜ ਚਾਰ ਦਿਨ ਪਏ ਰਹੇ ਮਰੇ, ਉਹ ਜਿਹੜੇ ਸੀ ਦੁਨੀਆਂ ਮਾਰੀ, ਇੱਦਾਂ ਹੀ ਹੱਥਾਂ 'ਚ ਡੰਡੇ ਫੜੇ, ਇੱਦਾਂ ਹੀ ਮਾਰਿਓ ਪਏ, ਸਾਰੀ ਤਰਫੇ ਫਨਾਹ ਹੋ ਗਈ। ਫਿਰ ਉਹ ਮਿੰਟਰੀ ਆਈ, ਮਿੰਟਰੀ ਨਾਨਕੇ ਇੱਕ ਇੱਕ ਟੋਆ ਕੱਢ ਕੇ ਇੱਦਾਂ ਪਾ ਪਾ ਕੇ ਡੰਡਿਆਂ ਨਾਲ ਕਰ ਕਰਕੇ, ਮਹਾਰਾਜ ਜੀ ਉਹ ਵਕਤ ਨਾ ਆਵੇ। ਉਹ ਤੋਂ ਬਾਅਦ ਸ਼ਬਦ ਵੀ ਤੁਰਿਆ ਇੱਕ, ਭਈ ਰੱਬ ਅੱਗੇ ਬੇਨਤੀ ਕਰੋ ਮੁੜ ਕੇ ਵਕਤ ਨਾ ਆਵੇ। ਵਕਤ ਭਰਾਵਾ ਹਾਸਾ ਕਾਲਾ, ਇਹਦੇ ਵਿੱਚ ਬਹੁਤ ਬੇਵਤਾ ਕੱਟੀ, ਬਹੁਤ ਮਾੜਾ ਵਕਤ। ਤਾਂ ਉਹ ਡੰਡੇ ਫੜ ਫੜ ਕੇ ਇੱਕ ਇੱਕ ਟੋਏ 'ਚ ਕਿੰਨੇ ਕਿੰਨੇ ਦੱਬੇ, ਟੋਇਆਂ 'ਚ ਵਿੱਚ ਉਹਦੇ ਵਿੱਚ ਹੀ ਦੱਬ ਕੇ ਗਏ, ਦੱਬ ਕੇ ਗਏ। ਫਿਰ ਹੁੰਦਾ ਹੁੰਦਾ ਕੁਛ ਅੱਜ ਹੋਰ ਕੱਲ੍ਹ ਹੋਰ, ਫਿਰ ਪਿੰਡ ਦੀ ਤਰਾ ਬਸ ਉੱਥੇ, ਨਾ ਰਾਤ ਨੂੰ ਨਚੈਣ ਨਹੀਂ ਆਵੇ, ਨਾ ਦਿਨ ਨੂੰ ਆਵੇ। ਫਿਰ ਇੱਧਰੋਂ ਇਹ ਸਾਡੇ ਪਿੰਡਾਂ ਦੇ ਲੋਕ ਕੈਂਪਾਂ 'ਚ ਚਲੇ ਗਏ, ਜਿਹੜੇ ਮੁਸਲਮਾਨ ਸੀ ਉੱਧਰਲੇ ਲੋਕ ਇੱਧਰ ਨੂੰ ਆਉਣ ਲੱਗ ਪਏ, ਉਹ ਇੱਧਰ ਨੂੰ ਆਉਣ ਲੱਗ ਪਏ। ਆ ਕੇ ਤਾਂ ਉਹਨਾਂ ਨੇ ਕਿਲੇ 'ਤੇ, ਲਾੜੀਆਂ ਦਾ ਕਿਲਾ ਹੁੰਦਾ ਸੀ, ਉੱਥੇ ਇਕੱਠੇ ਹੋ ਜਾਣਾ ਬਸ ਉੱਥੇ, ਜਿਹੜਾ ਜਿੰਨਾ ਜਿੰਨਾ ਉਹਨਾਂ 'ਚ ਥੈਂ ਮੱਲ ਹੋਇਆ ਥੈਂ ਮੱਲ ਲਿਆ, ਜਿੰਨੇ ਘਰ ਮੱਲਣੇ ਸੀ ਘਰ ਮੱਲ ਲਏ, ਜਿੰਨੀ ਜ਼ਮੀਨ ਮੱਲਣੀ ਸੀ ਜ਼ਮੀਨ ਮੱਲ ਲਈ ਉਹਨਾਂ ਨੇ, ਬਸ ਆ ਗਏ ਸਾਰੇ ਲਾਂਭਲੇ। ਪਿੰਡ ਦਾ ਸਾਡੇ ਕੋਈ ਨਹੀਂ ਰਿਹਾ, ਸਿਆਲਕੋਟ ਹੀ ਆਏ, ਸਿਆਲਕੋਟ ਗਏ ਬਹੁਤ ਆ ਗਏ, ਜੋ ਵੀ ਪਿੰਡਾਂ ਵਾਲੇ ਸੀਗੇ, ਕੋਈ ਆਪਣੀਆਂ ਪਿੰਡਾਂ ਨੂੰ ਗਏ ਨਹੀਂ, ਸਾਡਾ ਹੀ ਪਿੰਡ ਰੁਕੇ। ਜਿਹੜੇ ਆਏ ਉਹ ਉਹਨਾਂ ਵਰਗੇ ਸੀਗੇ ਚੰਗੇ ਜਿਹੜੇ ਚੱਲ ਗਏ? ਨਹੀਂ, ਉਹਨਾਂ ਵਰਗੇ ਸਾਨੂੰ, ਅਸੀਂ ਕਿਹੜਾ ਉਹਨਾਂ ਦੇ ਨਾਲ ਸਾਡਾ ਹੈਗਾ ਸੀਗਾ, ਪਰ ਵਹੂ ਕੇ ਅਸੀਂ ਉਹਨਾਂ ਦੇ ਇੰਨੇ ਵਾਕਫ ਨਹੀਂ ਸੀ। ਉਹ ਸਾਨੂੰ ਪਹਿਲਾਂ ਜਿਹੜੇ ਸੀ ਉਹ ਜਾਣਦੇ ਬੁੱਝਦੇ ਸੀਗੇ, ਇਹ ਫਲਾਨੇ ਦੀ ਕੁੜੀ ਆ ਇੱਦਾਂ। ਪਰ ਫਿਰ ਵੀ ਉਹਨਾਂ ਤੋਂ ਬਾਅਦ ਮੈਂ 8-10 ਸਾਲ ਰਹੀ ਹਾਂ ਉੱਥੇ, 10-20 ਸਾਲੀ ਬਾਅਦ ਮੈਂ ਉੱਥੋਂ ਆਈ ਹਾਂ, ਪਰ ਠੀਕ ਹੀ ਸੀਗੇ ਜਿੱਦਾਂ ਦੇ। ਅਤੇ ਤੁਹਾਡੀਆਂ ਸਹੇਲੀਆਂ ਸੀਗੀਆਂ ਜੀ ਮੁਸਲਮਾਨਾਂ ਦੀਆਂ ਕੁੜੀਆਂ? ਹਾਂ, ਦੱਸੋ ਉਹਨਾਂ ਦੇ ਨਾਮ। ਸ਼ਰੀਫਾਂ, ਬਾਬਾ ਢੇਰੇ ਸ਼ਾਹ ਦੀ ਪੋਤੀ ਸੀਗੀ, ਸ਼ਰੀਫਾਂ ਬਹੀਆ ਉਹਦੀ ਪੈਪੂਗਾ ਸੀਗੀ, ਉਹਨਾਂ ਦੀ ਕੁੜੀ ਸੀ ਬਾਬੇ ਢੇਰੇ ਸ਼ਾਹ ਵਾਲਿਆਂ ਦੀ, ਫਜ਼ਲ ਸ਼ਾਹ ਦੀ, ਫਜ਼ਲ ਸ਼ਾਹ ਉਹਦਾ ਨਾਂ ਸੀ, ਉਹਦੀ ਕੁੜੀ ਸੀਗੀ, ਇਕਬਾਲ ਉਹਦੇ ਮੁੰਡੇ ਨਾਲ ਸੀ, ਵਜ਼ੀਰਾ ਉਹਨਾਂ ਦੀ ਭੈਣ ਸੀ, ਵਜ਼ੀਰਾ ਮਰ ਗਈ ਚੂੜੋ ਵਾਲੀ ਜਾ ਕੇ ਕੈਂਪ ਦੇ ਵਿੱਚ, ਕੈਂਪ ਦੇ ਵਿੱਚ ਮਰ ਗਈ ਵਜ਼ੀਰਾ, ਤਾਂ ਉਹ ਉਹਨਾਂ ਦੀ ਭੈਣ ਸੀਗੀ। ਅਸੀਂ ਜਾਂਦੇ ਆਉਂਦੇ ਸੀ ਸਾਈਂ ਬਾਬਾ ਢੇਰੇ ਸ਼ਾਹ ਦੇ ਬਹੁਤੇ ਜਾਂਦੇ ਸੀ, ਮੇਰੀ ਮਾਂ ਉਹਨਾਂ ਦਾ ਲਿਪਣ ਪਰੋਲਣ ਕਰਦੀ ਹੁੰਦੀ ਸੀ, ਤਾਂ ਅਸੀਂ ਉਹਨਾਂ ਦੇ ਘਰ ਹਰੇਕ 11ਵੀਂ ਮਾਂ ਨੇ ਨਾ ਮੈਨੂੰ ਆਟਾ ਪਾ ਲੈਣਾ, ਕਹਿਣਾ ਜਾ 11ਵੀਂ ਅੱਜ ਆਟਾ ਦਿਆ, ਮੈਂ ਚੱਲ ਜਾਣਾ ਉਹਨਾਂ ਦੇ ਘਰ। ਕੀ ਨਾਂ ਸੀ ਤੁਹਾਡੀ ਮਾਂ ਦਾ? ਬਸੰਤੀ, ਬਸੰਤੀ ਸੀ। ਤਾਂ ਉਹ ਮੈਨੂੰ ਆਟਾ ਪਾ ਦੇਣਾ, ਮੈਨੂੰ ਜਿੰਨੇ ਮੈਂ ਆਟਾ ਲਗਾਉਣਾ ਉੱਨੇ ਉਹਨੇ ਮੈਨੂੰ ਚੌਲ ਦੇ ਦੇਣੇ, ਚੌਲ ਦੇ ਦੇਣੇ, ਮੈਂ ਬਸ ਆ ਜਾਣਾ ਉਹਨਾਂ ਦੇ ਕੋਲ, ਲੈ ਆਉਣੇ ਘਰ ਨੂੰ, ਲਿਆ ਕੇ ਖਾ ਖੂ ਲੈਣੇ। ਫਿਰ ਉਹ ਜਿਹੜੀ ਸੀ ਇਹਨਾਂ ਦੇ ਘਰ ਵਾਲੀ ਸੀਗੀ ਬਾਬਾ ਢੇਡੇ ਦੇ ਫਜ਼ਲ ਸ਼ਾਹ ਦੇ, ਉਹ ਮੋਟੀ ਜਿਹੀ ਬੜੀ ਹੋ ਗਈ, ਉਹ ਡਾਕਟਰ ਨੂੰ ਕੁਛ ਡਾਕਟਰ ਹੈ ਨਹੀਂ ਸੀ, ਹਕੀਮ ਹਕੂਮ ਹੁੰਦੇ ਸੀਗੇ, ਤਾਂ ਉਹਨਾਂ ਦੱਸਿਆ ਵੀ ਤੂੰ ਇੱਦਾਂ ਕਰਿਆ ਕਰ, ਗਈ ਉਹ, ਮੈਂ ਵੀ ਨਾਲ ਗਈ, ਉਹ ਮਿਲ ਲੈ ਜਾਂਦੀਆਂ ਸੀ ਉਹਨਾਂ ਦਾ, ਮੈਂ ਕਿ ਮੁੰਡਾ ਖਲਾਉਂਦੀ ਰਹੀ ਇੱਕ। ਕੀ ਨਾਂ ਸੀ ਉਹਦਾ ਮੁੰਡੇ ਦਾ? ਇਹ ਉਹ ਤਫੈਲ ਦਾ ਮੁੰਡਾ ਸੀ, ਉਸ ਮੁੰਡੇ ਦੇ ਨਾਂ ਦਾ ਨਹੀਂ ਮੈਨੂੰ ਪਤਾ, ਮੈਂ ਚਾਹ ਤੋਂ ਮੁੰਡਾ ਮੁੱਕ ਵੀ ਗਿਆ, ਇੱਧਰ ਹੀ ਮੁੱਕ ਗਿਆ, ਉਹਦੀ ਜਗ੍ਹਾ ਬਣੀ ਹੋਈ ਬੂਹੇ ਦੇ ਮੋਹਰੇ। ਹਾਂ, ਰੋਜੇ ਦੇ ਮੋਹਰੇ ਉਸ ਮੁੰਡੇ ਦੀ ਜਗ੍ਹਾ ਬਣੀ ਹੋਈ ਆ,
ਚੱਕੀ ਉਹਨੇ ਚੱਕੀ ਪੀਣੀ ਉਹਨੇ ਦੱਸਿਆ ਵੀ ਤੂੰ ਛੋਲੇ ਦਲਿਆ ਕਰ ਡਾਕਟਰ ਕਹਿੰਦਾ ਮੋਟੀ ਬਹੁਤ ਹੋਈ ਆ ਹੈਂ ਉਹਨੇ ਛੋਲੇ ਦਾਲੇ ਮੈਨੂੰ ਪਾ ਕੇ ਦਿੱਤੀ ਸੀ ਪੀਂਘ ਮੈਂ ਦਲਾਨ 'ਚ ਪੀਂਘ ਝੁੱਟਣੀ ਹੁਣ ਛੋਲੇ ਦਾਲੇ ਨਾਲੇ ਉਹਨਾਂ ਦਾ ਮੁੰਡਾ ਮੈਂ ਚੁੱਕਿਆ ਉਹਨਾਂ ਨੇ ਕਰ ਲਿਆ ਮੈਨੂੰ ਮਖਾਣੇ ਦੇਣੇ ਖਾਣੇ ਨੂੰ ਖਰੋਟ ਦੇਣੇ ਇੱਦਾਂ ਦੀਆਂ ਚੀਜ਼ਾਂ ਮੈਂ ਜ਼ਿਆਦਾ ਉਹਨਾਂ ਦੇ ਘਰ ਇੱਦਾਂ ਰਹੀ ਹਾਂ ਸਾਈਂ ਉਹਨਾਂ ਦੇ ਘਰ ਜ਼ਿਆਦਾ ਸਾਡੀ ਜਾਣੀ ਆਉਣੀ ਸੀਗੀ ਤਾਂ ਇੱਦਾਂ ਕਰਕੇ ਭਰਾਵਾ ਟਾਈਮ ਲੰਘਾਇਆ ਰਾਤ ਨੂੰ ਇੱਕ ਬੰਦਾ ਆਇਆ ਮੇਰੇ ਬਾਪੂ ਕੋਲ ਨੂੰ ਕਹਿੰਦਾ ਭਈ ਮੇਰੀ ਕੁੜੀ ਦਾ ਵਿਆਹ ਆ ਭਈ ਤੂੰ ਮੇਰੀ ਪੇਟੀ ਰੱਖ ਲਾ ਇੱਕ ਆਪਣੇ ਘਰ ਸਮਾਨ ਦੀ ਵੀ ਵਿਆਹ ਦਾ ਸਮਾਨ ਮੈਂ ਸਾਰਾ ਖਰੀਦਿਆ ਆ ਕਹਿੰਦੇ ਤੁਹਾਡਿਆਂ ਲੋਕਾਂ ਨੂੰ ਛੱਡੀ ਜਾਂਦੇ ਆ ਸਾਡਿਆਂ ਲੋਕਾਂ ਨੂੰ ਮਾਰਦੇ ਆ ਤੁਸੀਂ ਯਕੀਨ ਕਰੋ ਮੇਰੇ ਪੇ ਨੇ ਇੱਦਾਂ ਹੱਥ ਹੀ ਜੋੜ ਦਿੱਤੇ ਕੀ ਨਾਂ ਸੀ ਉਹਨਾਂ ਦਾ ਮੇਰੇ ਬਾਪੂ ਦਾ ਆਤਮਾ ਰਾਮ ਹੱਥ ਜੋੜ ਦਿੱਤੇ ਹੱਥ ਜੋੜ ਦਿੱਤੇ ਕਹਿੰਦਾ ਮੈਂ ਨਹੀਂ ਰੱਖਣਾ ਵੀ ਮੇਰਾ ਤਾਂ ਆਪਣਾ ਨਹੀਂ ਪਤਾ ਅਸੀਂ ਤੁਹਾਡੇ ਨਾਲ ਹਾਂ ਕਹਿੰਦਾ ਜਿੱਥੇ ਤੁਸੀਂ ਉੱਥੇ ਅਸੀਂ ਹਾਂ ਕਹਿੰਦਾ ਅਤੇ ਉਹ ਕੌਣ ਸੀ ਬੰਦੇ ਦਾ ਨਾਂ ਯਾਦ ਹੈ ਅੱਜ ਨਾਂ ਕੰਦਾ ਮੁਸਲਮਾਨ ਜਿਹੜਾ ਮੁਸਲਮਾਨ ਕੰਦਾ ਕੰਦਾ ਸ਼ਾਇਦ ਮਰ ਗਿਆ ਹੋਵੇ ਉਹਦੀ ਤਰਫ ਮਰ ਗਈ ਸਾਰੀ ਮਰ ਗਿਆ ਹੀ ਤਰਫ ਮਰ ਗਿਆ ਕੰਦਾ ਸੀ ਉਹਦਾ ਨਾਂ ਕੁੜੀ ਉਹਦੀ ਦਾ ਵਿਆਹ ਸੀ ਤਾਂ ਮੇਰੇ ਬਾਪੂ ਨੇ ਸਮਾਨ ਨਹੀਂ ਰੱਖਿਆ ਉਹਨਾਂ ਦਾ ਨਾ ਕੋਈ ਚੀਜ਼ ਰੱਖੀ ਜੇ ਅਸੀਂ ਕੌਲੀਆਂ ਦੋ ਕੌਲੀਆਂ ਲਿਆਏ ਵੀ ਨਾ ਇੱਕ ਬਰਾਤ ਮੈਂ ਲਿਆਈ ਇੱਕ ਕੌਲੀਆਂ ਲਿਆਈ ਮੇਰੇ ਪੇ ਨੇ ਇਕੱਠੀਆਂ ਕਰਕੇ ਕਿਲੇ 'ਤੇ ਦੇ ਆਇਆ ਉਹਨਾਂ ਨੂੰ ਕਿਲੇ 'ਤੇ ਦੇ ਆਇਆ ਜਿਹੜੇ ਲੋਕ ਬਾਹਰੋਂ ਆਏ ਸੀ ਉਹਨਾਂ ਨੂੰ ਅਸੀਂ ਸਮਾਨ ਦੇਣਾ ਜੀ ਉਹਨਾਂ ਕੋਲ ਹੈ ਨਹੀਂ ਜੀ ਇੱਦਾਂ ਕਰ ਕਰਕੇ ਜੋ ਲੋਕਾਂ ਇੱਕ ਲੱਕੜੀ ਦਾ ਸੰਦੂਕ ਲਿਆਏ ਉਹ ਵੀ ਦੇ ਦਿੱਤਾ ਉਹਨਾਂ ਨੂੰ ਜਿਹੜੇ ਆਏ ਸੀ ਉੱਜੜ ਕੇ ਆਏ ਉੱਜੜ ਕੇ ਆਏ ਹੋਏ ਸੀ ਜੋ ਚੀਜ਼ ਸੀ ਲੋਕਾਂ ਕੋਲ ਵਾਧੂ ਘੱਟ ਅਸੀਂ ਤਾਂ ਦੇ ਦਿੱਤੀਆਂ ਲੋਕਾਂ ਦਾ ਸਾਨੂੰ ਪਤਾ ਨਹੀਂ ਅਸੀਂ ਤਾਂ ਜੋ ਲਿਆਏ ਸੀਗੇ ਤਾਂ ਇੱਦਾਂ ਕਰਕੇ ਬਸ ਬਾਬੇ ਢੀਰੇ ਸ਼ਾਹ ਉਹਨਾਂ ਦਾ ਕਿੱਡਾ ਕੁ ਪਰਿਵਾਰ ਸੀਗਾ ਜੀ ਇੱਥੇ ਬਹੁਤ ਪਰਿਵਾਰ ਸੀ ਕਿੰਨੇ ਕੁ ਨਾਂ ਯਾਦ ਤੁਹਾਨੂੰ ਬਾਬਾ ਢੀਰੇ ਸ਼ਾਹ ਤੁਸੀਂ ਦੇਖਿਆ ਆਪ ਢੀਰੇ ਸ਼ਾਹ ਨੂੰ ਦੇਖਿਆ ਉਹਦੇ ਨਾਲ ਮੀਰਾ ਬਖਸ਼ ਦੇ ਜਿਹੜੀ ਮਾਈ ਸੀ ਨਾ ਮਾਈ ਉਹਦਾ ਨਾਂ ਦੇ ਤੁਕੀ ਸੀਗਾ ਉਹ ਦੇਖੀ ਹੋਈ ਆ ਉਹ ਏਦਾਂ ਮੰਜਾ ਡਿੱਠਾ ਹੁੰਦਾ ਸੀ ਇੱਕ ਬਿਸਤਰਾ ਲੱਗਾ ਹੁੰਦਾ ਸੀ ਉਹਦੇ 'ਤੇ ਪਤਾ ਨਹੀਂ ਮਾਲਕ ਜਾਣੇ ਕਹਿੰਦੇ ਵੀ ਹੁੱਕੇ ਚੱਗ ਪਾਉਂਦੇ ਸੀ ਤਾਂ ਉਹ ਆਣ ਕੇ ਪੀਂਦੇ ਹੁੰਦੇ ਸੀ ਇੱਦਾਂ ਨਹੀਂ ਵੇਲਾ ਵਧਾ ਦਿੰਦੇ ਬੀਬੀਆਂ ਜਾਂਦੀਆਂ ਹੁੰਦੀਆਂ ਸੀ ਉਹ ਉਹਦੇ ਘਰ ਵਾਲੀਆਂ ਦੇ ਬਹੁਤ ਜਾਂਦੀਆਂ ਹੁੰਦੀਆਂ ਸੀ ਉਹਨਾਂ ਦੇ ਵੀ ਇੱਦਾਂ ਤਾਂ ਹੁੰਦਾ ਸੀ ਵੀ ਮੁਹੱਬਤ ਪ੍ਰੇਮ ਵਧਿਆ ਢੇਰੇ ਸ਼ਾਹ ਉਹਨਾਂ ਦੀ ਘਰ ਵਾਲੀ ਦੇਖੀ ਹਾਂ ਘਰ ਵਾਲੀ ਢੇਰੇ ਸ਼ਾਹ ਘਰ ਵਾਲੀ ਨਹੀਂ ਦੇਖੀ ਨੀਰਾ ਬਖਸ਼ ਇਹਨੂੰ ਕਹਿੰਦੇ ਆ ਕਿਉਂਕਿ ਇਹਦੇ ਘਰ ਵਾਲਾ ਨੀਰਾ ਬਖਸ਼ ਫਜ਼ਲ ਸ਼ਾਹ ਦੇ ਪੇ ਦਾ ਨਾਂ ਹੁਣ ਗੱਡੀ 'ਤੇ ਫਜ਼ਲ ਸ਼ਾਹ ਬੈਠਾ ਆ ਸੀ ਇੱਕ ਬਲੀ ਸੀ ਇੱਕ ਤਫੈਲ ਸੀ ਉਹ ਮਰ ਗਿਆ ਸੀ ਬਲੀ ਤਾਂ ਇਹ ਫਜ਼ਲ ਸ਼ਾਹ ਇਹ ਗਏ ਅਕਵਾਲ ਵੀ ਗਿਆ ਉੱਧਰ ਗੱਡੀ ਅਕਵਾਲ ਦੀ ਚੱਲਦੀ ਹੈ ਚੱਲਦੀ ਅਕਵਾਲ ਦੀ ਗੱਡੀ ਤੇ ਫਜ਼ਲ ਹੁਣਾਂ ਦੀ ਜਿਹੜੀ ਫਜ਼ਲ ਸ਼ਾਹ ਹੁਣਾਂ ਦੀ ਕੁੜੀ ਸੀ ਉਹ ਤੁਹਾਡੀ ਸਹੇਲੀ ਸੀ ਸਹੇਲੀ ਸੀ ਸ਼ਰੀਫਾ ਸ਼ਰੀਫਾ ਬਜ਼ੀਰਾ ਉਹਨਾਂ ਦੀ ਭੈਣ ਸੀ ਉਹ ਚੂੜੂ ਵਾਲੀ ਮਰ ਗਈ ਕਿੰਨਾ ਕੁ ਪਿਆਰ ਸੀ ਬੀਬੀ ਤੁਹਾਡਾ ਚੰਗਾ ਜਾਣੀ ਜਾਂਦੇ ਆਉਂਦੇ ਰਹਿੰਦੇ ਹੁੰਦੇ ਸੀ ਜਾਣਾ ਆਉਣਾ ਜੇ ਬੈਠਣਾ ਉੱਠਣਾ ਉਹਨਾਂ ਦੇ ਨਾਲ ਉਹ ਪਰ ਅੰਦਰੋਂ ਬਾਹਰ ਨਹੀਂ ਹੁੰਦੀਆਂ ਹੁੰਦੀਆਂ ਸੀ ਬਿਲਕੁਲ ਅੰਦਰੋਂ ਬਾਹਰ ਨਹੀਂ ਸੀ ਕਦੀ ਵੀ ਭਾਵੇਂ ਬਾਹਰ ਹਾਲੀ ਭੁੱਖਾ ਮਰ ਜਾ ਰੋਟੀ ਨਹੀਂ ਲੈ ਕੇ ਜਾਂਦੇ ਸੀ ਉਹਨਾਂ ਦੇ ਤਾਂ ਕੰਮ ਹੀ ਲੋਕ ਕਰਦੇ ਸੀ ਪੰਜ ਚਾਰ ਉਹਨਾਂ ਕੋਲ ਮਈਆਂ ਹੁੰਦੀਆਂ ਸੀ ਊਟਣੀ ਹੁੰਦੀ ਸੀ ਇੱਕ ਘੋੜੀ ਹੁੰਦੀ ਸੀ ਘੋੜੀ ਹੁੰਦੀ ਸੀ ਪੋਸ ਦੀ ਘੋੜੀ 'ਚ ਜਾਂਦਾ ਹੁੰਦਾ ਸੀਗਾ ਅਤੇ ਬਾਕੀ ਜੱਗੂ ਉਹਨਾਂ ਦੀ ਮੈਂ ਚੋ ਕੇ ਲਿਆਉਂਦਾ ਹੁੰਦਾ ਸੀ ਦੁੱਧ ਦਾ ਗੜਬਾ ਸਿਰ 'ਤੇ ਰੱਖਿਆ ਆ ਹੁਣ ਅਤੇ ਉਹਨੇ ਆਣ ਕੇ ਬਾਹਰ ਬੂਹੇ 'ਚ ਖੜ੍ਹੇ ਹੋ ਕੇ ਕਹਿਣਾ ਬੀਬੀ ਜੀ ਦੁੱਧ ਲੈ ਲਓ ਬਸ ਉਹਨੇ ਅੰਦਰੋਂ ਗੜਬਾ ਚੱਕਣਾ ਅੰਦਰ ਨੂੰ ਚਲੀਆਂ ਜਾਣਾ ਬਾਹਰ ਹੱਥ ਨਹੀਂ ਕਰਦੀਆਂ ਹੁੰਦੀਆਂ ਸੀ ਸਾਡੇ ਪਿੰਡ ਦੀਆਂ ਮੁਸਲਮਾਨਣੀਆਂ ਇੱਦਾਂ ਦੀਆਂ ਸੀ ਸਾਰੀਆਂ ਇੱਦਾਂ ਦੀਆਂ ਸੀ ਸਾਰੀਆਂ ਹੀ ਇੱਦਾਂ ਦੀਆਂ ਸੀ ਕੋਈ ਵੀ ਨਹੀਂ ਸੀ ਅਸੀਂ ਦੇਖੀ ਬਾਹਰ ਨਿਕਲਦੀ ਪਿੰਡ ਦੀਆਂ ਪਿੰਡ 'ਚ ਤਾਂ ਵਿਆਹ ਦਿੰਦੇ ਸੀ ਉਹ ਪਿੰਡ ਦੀਆਂ ਪਿੰਡ 'ਚ ਵਿਆਹ ਦਿੰਦੇ ਇੱਦਾਂ ਸੀਗਾ ਉਹ ਵੀ ਛਤਰ ਉਹਨੂੰ ਕਹਿੰਦੇ ਸੀ ਛਤਰ ਦੀ ਰਾਣੀ ਉਹ ਸਾਡਾ ਪਿੰਡ ਤਾਂ ਬਹੁਤ ਚੰਗਾ ਸੀ ਜਿਹੜਾ ਜੈਲਦਾਰ ਸੀਗਾ ਉਹ ਵੀ ਕਹਿੰਦੇ ਬੜਾ ਚੰਗਾ ਸੀ ਤੁਹਾਡਾ ਬਹੁਤ ਚੰਗਾ ਸੀ ਉਹਦੇ ਬਾਰੇ ਵੀ ਦੱਸੋ ਉਹਦੇ ਬਾਰੇ ਬਸ ਸਾਨੂੰ ਤਾਂ ਇੰਨੀ ਕੁ ਗੱਲ ਦੱਸ ਗਿਆ ਉੱਦਾਂ ਵੀ ਇਨਸਾਫ ਕਰਦਾ ਸੀ ਇਹ ਬਾਗ ਸੀ ਉਹਦਾ ਇੱਕ ਅਨਾਰਾਂ ਦਾ ਬਾਗ ਸੀ ਇੱਕ ਅੰਬਾਂ ਦਾ ਬਾਗ ਸੀ ਕਦੀ ਵਾਸਤੇ ਉਹ ਵੇਚਦਾ ਨਹੀਂ ਸੀ ਹੁੰਦਾ ਕਹਿਣਾ ਪਈ ਖਾਵੋ ਪੀਵੋ ਮੌਜ ਕਰੋ ਫਿਰ ਉਹਦਾ ਇਹ ਕਿ ਦਸਤੂਰ ਸੀ ਉਹਨੇ ਕੱਚਾ ਅੰਬ ਨਹੀਂ ਤੋੜਨ ਦੇਣਾ ਪੱਕੇ ਜਿੰਨੀ ਮਰਜ਼ੀ ਲਿਆ ਕੱਚੇ ਨਾ ਜਿੰਨੇ ਤੋੜਨੇ ਕੱਚੇ ਨਹੀਂ ਤੋੜਨ ਦੇਣੇ ਪੱਕੇ ਉਹ ਭਾਵੇਂ ਤੂੰ ਸਾਰੇ ਦਿਨ ਇੱਥੇ ਅਨਾਰਾਂ ਦਾ ਬਾਗ ਅਸੀਂ ਵੀ ਅਨਾਰ ਬਹੁਤ ਖਾਧੇ ਅੰਬ ਵੀ ਬਹੁਤ ਖਾਧੇ ਕਦੀ ਰੋਕਦਾ ਨਹੀਂ ਸੀ ਰੋਕਦਾ ਨਹੀਂ ਸੀ ਨਾ ਵੇਚਦਾ ਹੀ ਹੁੰਦਾ ਸੀ ਨਾ ਨਾ ਕੀ ਸੀ
ਉਹੀ ਨਾ ਸ਼ੇਰ ਮੁਹੰਮਦ ਖਰੇ ਸੀ। ਬਿਲਕੁਲ ਸ਼ੇਰ ਮੁਹੰਮਦ ਹੀ ਸੀਗਾ। ਸ਼ੇਰ ਮੁਹੰਮਦ ਉਹਦਾ ਘਰ ਹਾਲੇ ਬਚਦਾ ਆ ਥੋੜਾ ਜਿਹਾ ਹੈਗਾ ਆ ਉੱਥੇ ਇੱਕ ਬਿਲਕੁਲ ਉਹਦੇ ਵਿਹੜੇ ਦੇ ਵਿੱਚ ਬਿਲਕੁਲ ਹੁੰਦੀ ਸੀ ਉੱਥੇ ਬਹਿੰਦੇ ਉੱਠਦੇ ਹੁੰਦੇ ਸੀ। ਇਹ ਮੁਸਲਮਾਨ ਸਾਡੇ ਪਿੰਡ ਦੇ ਕੋਈ ਕੰਮ ਕਾਰ ਨਹੀਂ ਕਰਦੇ ਹੁੰਦੇ ਸੀ। ਜਿੱਥੇ ਛਾਂ ਗੂੜੀ ਹੋਣੀ ਮੰਜੇ ਡਾਹੋ ਹੋਣੇ ਬੈਠੇ ਰਹਿਣਾ ਮੰਜੇ ਹੁੱਕੇ ਪੀਣੇ ਹੁੱਕੇ ਪੀ ਜਾਣੇ ਅੱਗ ਧਰੀ ਜਾਣੀ ਪੀ ਜਾਣੀ ਇੱਦਾਂ ਕਰਦੇ ਹੁੰਦੇ। ਇਹਦੇ ਜੈਲਦਾਰ ਦੇ ਵੀ ਇੱਦਾਂ ਹੀ ਸੀਗੀ। ਜੈਲਦਾਰ ਵੀ ਸਾਡੇ ਪਿੰਡ ਦਾ ਚੰਗਾ ਸੀ ਇਨਸਾਫ ਹੀ ਸੀਗਾ। ਜਿਹਨੂੰ ਜਿਹੜਾ ਸਜ਼ਾ ਦਾ ਹੱਕਦਾਰ ਹੋਵੇ ਉਹਨੂੰ ਸਜ਼ਾ ਦਿੰਦਾ ਸੀ, ਉੱਦਾਂ ਨਹੀਂ ਹੁੰਦਾ ਸੀ। ਕਿਸੇ ਨੂੰ ਚੰਗਾ ਸੀ ਸਾਨੂੰ ਦੱਸਣ ਘਰ ਆਇਆ ਭਈ ਜਾਇਓ ਉਹਨਾਂ ਪੱਠਿਆਂ ਨੂੰ ਰੋਲੇ ਪੈ ਗਏ ਆ ਪਤਾ ਨਹੀਂ ਕਿੱਦਾਂ ਹੋਣੀ ਹੈ। ਅਸੀਂ ਫਿਰ ਗਏ ਨਹੀਂ, ਸਾਨੂੰ ਜਾਣ ਨਹੀਂ ਦਿੱਤਾ। ਸਾਡੀਆਂ ਤਾਈਆਂ ਚਾਚੀਆਂ ਨੂੰ ਜਾਣ ਨਹੀਂ ਦਿੱਤਾ, ਕਹਿੰਦੀਆਂ ਦੂਰ ਨਹੀਂ ਜਾਣਾ। ਪੈਂਦਾ ਪੈਂਦਾ ਹਾ ਪਿਰਾਵਾ ਇੱਦਾਂ ਦਾ ਪਰਸੂ ਪੈ ਗਿਆ, ਬਸੇਰਾ ਹੋ ਗਿਆ। ਬੀਬੀ ਜੀ ਇੱਕ ਤਾਂ ਤੁਹਾਡੀ ਸਹੇਲੀ ਸੀ ਸ਼ਰੀਫਾ, ਕੁਝ ਹੋਰ ਸਹੇਲੀਆਂ ਵੀ ਸੀਗੀਆਂ? ਇੱਕ ਚੀਰਾਂ ਦੀ ਕੁੜੀ ਬਸ਼ੀਰਾਂ ਹੁੰਦੀ ਸੀ, ਉਹਨਾਂ ਦੇ ਘਰ ਮੇਰਾ ਭਰਾ ਭਤੀਜਾ ਰਹਿੰਦਾ। ਉਹ ਮੁਸਲਮਾਨਾਂ ਦਾ ਘਰ ਸੀ, ਜਾਣੀ ਮੁੱਲ ਲੈ ਲਿਆ। ਹਾਲੇ ਘਰ ਉਹ ਵੀ ਬਚਦਾ ਆ? ਘਰ ਉਹ ਹੀ ਆ ਜਿੱਥੇ ਨਰੇਸ਼ ਹੁਣੀ ਰਹਿੰਦੇ ਆ, ਮੇਰਾ ਭਤੀਜਾ ਰਹਿੰਦਾ ਨਰੇਸ਼, ਮੁੱਲ ਲੈ ਲਿਆ ਉਹਨੇ। ਚੁਕੰਦਰਾਂ ਭਰਦੀਆਂ ਹੁੰਦੀਆਂ ਸੀ ਉੱਥੇ, ਅਸੀਂ ਦੀਵਾਲੀ ਨੂੰ ਚੁਕੰਦਰਾਂ ਭਰਨ ਜਾਣਾ ਤੇ ਉਹਨੇ ਸਾਨੂੰ ਫਿਰ ਚੁਕੰਦਰਾਂ ਦੇਣੀਆਂ। ਸਾਨੂੰ ਪਾਂ ਚੇਤੇ ਆਉਂਦਾ ਪਿਆਸ ਘਰ ਅਸੀਂ ਚੁਕੰਦਰਾਂ ਭਰਨ ਆਉਂਦੇ ਹੁੰਦੇ। ਇਹ ਕੀ ਹੁੰਦਾ ਚੁਕੰਦਰਾਂ ਭਰਨੀਆਂ? ਦੀਵਾਲੀ ਨੂੰ ਚਲਾਉਂਦੇ ਨੇ ਪਿੱਛੇ ਦੀਵਾਲੀ ਨੂੰ, ਹੁਣ ਤਾਂ ਬੜੀਆਂ ਪਟਾਕੇ ਚੱਲਿਓ, ਅੱਗੇ ਇੰਨੀ ਕੁ ਬੀੜੀਆਂ ਪੀਂਦੇ ਆ, ਆ ਬੀੜੀਆਂ ਵਾਂਗੂ ਹੁੰਦੀਆਂ ਸੀ, ਆਪ ਬਣਾਉਂਦੇ ਹੁੰਦੇ ਸੀ। ਕੜਾਹੀਆਂ ਦੇ ਵਿੱਚ ਉਹਨੇ ਸਾਨੂੰ ਦੇ ਦੇਣਾ ਮਸਾਲਾ ਜਿਹਾ ਕਾਲਾ ਕਾਲਾ ਪੀਲੀ ਪੀਲੀ ਜਿਹੀ ਵਿੱਚ ਪਾਈ ਫੀਤਾ ਲਾ ਦੇਣਾ। ਨਹੀਂ ਉਹਦੇ ਵਿੱਚ ਕਾਗਜ਼ ਦੇ ਖੋਲ ਬਣਾਏ ਹੁੰਦੇ ਸੀ, ਖੋਲ ਦੇ ਵਿੱਚ ਅਸੀਂ ਡੀਕੇ ਨਾਲ ਭਰੀ ਜਾਣੀ ਭਰ ਕੇ ਉਹਨਾਂ ਨੂੰ ਰੱਖੀ ਜਾਣੀਆਂ, ਜਿੰਨੀਆਂ ਭਰ ਲੈਣੀਆਂ ਤੇ ਸਾਨੂੰ ਉਹਨੇ ਦੇ ਦੇਣੀਆਂ। ਅਸੀਂ ਫਿਰ ਦੀਵਾਲੀ ਨੂੰ ਚਲਾਉਣੀਆਂ, ਉਹ ਦੀਵਾਲੀ ਨੂੰ ਚਲਾਉਣੀਆਂ ਭਰਾਵਾ। ਅੱਛਾ ਬੀਬੀ ਉਹ ਤੁਹਾਨੂੰ ਮਿਲ ਕੇ ਗਈ ਫਿਰ? ਹੈ ਮਿਲਣਾ ਕਿੱਥੋਂ ਮਿਲਣਾ, ਮਿਲਦੇ ਤਾਂ ਕਿਸੇ ਦੇ ਵੀ ਨਹੀਂ ਹੋਏ। ਅਸੀਂ ਤਾਂ ਸਾਈ ਹੁਣੀ ਵੀ ਨਹੀਂ ਜਾਂਦੇ ਦੇਖੇ, ਸਾਈ ਹੁਣੀ ਮਿਲਦੇ ਨਹੀਂ, ਤਾਂ ਬਸ ਹਾਲ ਜਲਾ ਪੈ ਗਿਆ, ਨੱਠ ਗਏ ਅਸੀਂ ਕਿਤੇ ਚਲੇ ਗਏ। ਅਸੀਂ ਪਹਿਲਾਂ ਹੀ ਪਿੰਡ ਛੱਡ ਕੇ ਚਲੇ ਗਏ, ਅੱਗ ਲੱਗੀ ਵੀ ਸਾਨੂੰ ਦੂਰ ਹੋ ਜੀ ਸੀ ਰਾਜਪੁਰੋਂ, ਫਿਰ ਸਾਡੇ ਪਿੰਡ ਅੱਗ ਲੱਗ ਗਈ ਹੈ। ਸਾਡੇ ਕੋਲ ਰਹਿੰਦੇ ਬਹਿੰਦੇ ਸੀਗੇ ਉਹਨਾਂ ਦਾ ਹੀ ਸੀਗਾ ਪਤਾ, ਹੋਰ ਤਾਂ ਏਦਾਂ ਨੀ ਪਤਾ। ਇੱਕ ਉਹ ਜਿਹੜਾ ਇੱਦਾਂ ਕਰਕੇ ਢੰਡੀਆਂ ਦੇ ਉੱਤੇ ਉੱਤੇ ਕਰਦੇ ਹੁੰਦੇ ਸੀ, ਚਾਦਰ ਦਾ ਜਿਹਾ ਕੱਪੜਾ ਬਣਾ ਕੇ ਦੇਖ ਕੇ ਲਾਇਆ ਹੋਣਾ ਉਹਦੇ 'ਤੇ, ਉਹਦਾ ਨਾ ਟਿੱਕਾ ਹੁੰਦਾ ਸੀ, ਟਿੱਕਾ ਕਹਿਣਾ ਉਹਨੂੰ, ਕਹਿਣਾ ਇਹ ਕਰਦੇ ਜਲੂਸ ਕਰਦੇ ਹੁੰਦੇ ਸੀ। ਉਹ ਉੱਦਾਂ ਹੀ ਰੌਲਾ ਪਾਉਂਦੇ ਹੁੰਦੇ ਸੀ ਪਹਿਲਾਂ ਹੀ, ਇਹ ਮੁਸਲਮਾਨ ਉੱਜਣੇ ਤੋਂ ਪਹਿਲਾਂ ਹੀ ਉਹਨੇ ਨਾ ਮੁਸਲਿਮ ਲੀਗ ਵਾਲੇ, ਆਹੋ ਉਹਨਾਂ ਨੇ ਕਹਿਣਾ ਵੀ ਅਸੀਂ ਨਹੀਂ ਉੱਜੜਨਾ, ਇਹਨਾਂ ਨੂੰ ਉਜਾੜਾਂਗੇ। ਜਦ ਇਹ ਕਹਿਣਾ ਉਹਨਾਂ ਨੇ ਇੱਦਾਂ ਨਾਰੇ ਜਿਹਾ ਲਾਉਣੇ, ਇੱਕ ਜਲੇਬੀ ਤੇਲ ਮੈਂ ਸਾਰੇ ਹਿੰਦੂ ਜੇਲ੍ਹ ਮੈਂ, ਅਸੀਂ ਵੀ ਨਾਲ ਕਹੀ ਜਾਣਾ ਇੱਦਾਂ ਹਿੰਦੂ ਜੇਲ੍ਹ ਮੈਂ, ਸਾਨੂੰ ਕਿਹੜਾ ਪਤਾ ਸੀਗਾ। ਇਹ ਤਾਂ ਫਿਰ ਇਹ ਭਰਾਵਾ ਪਤਾ ਲੱਗਾ, ਇੱਦਾਂ ਫਿਰ ਪਤਾ ਲੱਗਾ ਜਿਹੜਾ ਉਪਣੀਆਂ ਆਈਆਂ, ਫਿਰ ਕਹਿਣ ਲੱਗੇ ਭਈ ਪਿੰਡਾਂ ਵਿੱਚੋਂ ਕੱਢ ਸੜਕਾਂ ਦੇ ਵਿੱਚ ਵੱਢ, ਥਾਣਾ ਗੋਲੀਆਂ ਦਾ ਮੀਂਹ ਵਰਸਾਵੇ, ਰੱਬ ਅੱਗੇ ਬੇਨਤੀ ਕਰੋ ਮੁੜ ਕੇ ਵਕਤ ਨਾ ਆਵੇ, ਇੱਦਾਂ ਰੱਬ ਅੱਗੇ ਬੇਨਤੀ ਕਰੋ ਮੁੜ ਕੇ ਵਕਤ ਨਾ ਆਵੇ, ਇੱਦਾਂ ਦੇ ਫਿਰ ਨਾਰੇ ਲਾਉਣੇ। ਫਿਰ ਮੈਂ ਕਹਿਣਾ ਫਿਰ ਰੱਬਾ ਇੱਦਾਂ ਦਾ ਵਕਤ ਨਾ ਆਵੇ, ਪਰ ਉਹ ਵਕਤ ਅਸੀਂ ਦੇਖ ਚੁੱਕੇ ਹਾਂ ਜਿੱਦਾਂ ਹੋਈ ਸਾਡੇ ਨਾਲ। ਕਦੀ ਬੀਬੀ ਸੋਚਿਆ ਸੀ ਕਿ ਜਿਹੜੀਆਂ ਸਹੇਲੀਆਂ ਤੁਹਾਡੀਆਂ ਇੰਨਾ ਪਿਆਰ ਆ ਵਿਛੜ ਜਾਣਗੀਆਂ? ਨਾ ਜੀ ਨਾ, ਕਦੀ ਵੀ ਨਹੀਂ। ਸਾਹਿਤ ਤਾਂ ਬੜੇ ਸੋਹਣੇ ਆਨੰਦ ਨਾਲ ਵੱਸਦੇ ਸੀ, ਰੱਸਦੇ ਸੀ, ਉਹ ਸਾਨੂੰ ਜਾਣਦੀਆਂ ਸੀ, ਅਸੀਂ ਉਹਨਾਂ ਨੂੰ ਜਾਣਦੇ ਸੀ। ਸਾਈ ਉਹਨਾਂ ਦੇ ਟੱਬਰ ਦਾ ਤਾਂ ਸਾਰਾ ਹੀ ਪਤਾ ਨਾ ਮੈਨੂੰ, ਬਾਬਾ ਢੇਰ ਸ਼ਾਹ ਆ ਜਾਂਦਾ ਸਾਰਾ ਹੀ ਪਤਾ। ਹਰਮੋਇਆਂ ਵਾਲੇ ਬਾਬੇ ਸੀ ਉਹ ਵੀ ਕਦੀ ਦੇਖੇ ਸੀ? ਹਾਂ ਦੇਖੇ ਸੀ, ਦੇਖੇ ਸੀ, ਰੇੜੀ ਬਣਾਈ ਹੁੰਦੀ ਸੀ ਕਹਿੰਦੇ ਨੇ, ਬੈਠੇ ਸੀ ਹਾਲੇ ਕਿ ਉਹਨਾਂ ਦੇ ਜਾਂਦੇ ਆਉਂਦੇ ਰਹਿੰਦੇ ਹੁੰਦੇ ਸੀ ਉੱਥੇ ਵੀ, ਤਾਂ ਮੱਥਾ ਟੇਕਣ ਮੇਰੀ ਮਾਂ ਬਹੁਤ ਪੀਰਾਂ ਫਕੀਰਾਂ ਜਾਂਦੀ ਹੁੰਦੀ ਸੀ, ਉਹਦੇ ਨਾਲ ਅਸੀਂ ਤੁਰੇ ਰਹਿਣਾ। ਤਾਂ ਆਟੇ ਦੀ ਪਰਾਤ ਲੈ ਕੇ ਆਟਾ ਲੈ ਕੇ ਗਈ, ਤਾਂ ਜਾ ਕੇ ਚੱਕ ਰੱਖਿਆ ਮੀਂਹ ਦੇ ਮੋਹਰੇ,
ਮੈਂ ਇੱਕ ਗਲੀ ਵਾਲੇ ਪੈਸੇ ਸੀ ਉਹਦੇ ਚੱਲਦੇ ਮੋਰੀਆਂ ਵਾਲੇ ਵਿੱਚ ਪੈਸਾ ਮੈਂ ਇੱਦਾਂ ਸਿੱਟਿਆ ਉਹ ਬਾਬੇ ਨੇ ਚੱਕ ਕੇ ਨਮਸਤਾਂ ਨੇ ਚੱਕ ਕੇ ਇੱਦਾਂ ਦੇਖਣ ਲੱਗ ਪਿਆ ਵਿੱਚ ਮੈਂ ਨੱਠੀ ਮੈਂ ਕਿਹਾ ਮੈਨੂੰ ਨਾ ਮਾਰਦੇ ਵੀ ਹੁੰਦੇ ਸੀਗੇ ਮਾਰਸ ਮਾਰਦੇ ਵੀ ਸੀਗੇ ਤਾਂ ਹੁਣ ਚੱਕ ਕੇ ਪੈ ਵਿੱਚ ਇੱਦਾਂ ਦੇਖਣ ਲੱਗ ਪਿਆ ਫਿਰ ਹੱਸਣ ਲੱਗ ਪਿਆ ਕਹਿੰਦੇ ਨਹੀਂ ਨਹੀਂ ਮੀਆਂ ਖੁਸ਼ ਹੋਇਆ ਖੁਸ਼ ਮਰੇ ਦਾ ਦਾਗ ਦਿੱਤੇ ਦਾ ਸਾਰਾ ਹੀ ਪਤਾ ਜਦੋਂ ਪੂਰੇ ਹੋਏ ਪੂਰੇ ਹੋਏ ਦਫਨਾਇਆ ਉਹਨਾਂ ਨੂੰ ਹਾਂ ਸਰੂਪ ਬਣਾਇਆ ਲੱਕੜੀ ਦਾ ਸਰੂਪ ਬਣਾਇਆ ਫਿਰ ਉਹ ਇਹ ਖੋਲੀ ਬਣਾਈ ਇੱਟਾਂ ਦੀ ਨਾਲ ਮੀ ਰੋਜੇ ਦੇ ਨਾਲ ਖੋਲੀ ਆ ਹੁਣ ਤਾਂ ਮੈਨੂੰ ਡੇਟ ਹੋ ਗਈ ਗਈ ਨੂੰ ਰੋਜੇ ਦੇ ਨਾਲ ਖੋਲੀ ਬਣਾਈ ਉਹ ਖੋਲੀ ਦੇ ਵਿੱਚ ਉੱਥੇ ਉਸ ਪਾਣੀ ਜਿਹਦੇ ਨਾਲ ਨਲਾਇਆ ਮੀਆਂ ਸੀਗਾ ਬਹੁਤ ਚੰਗਾ ਉਦਾਂ ਬਹੁਤ ਸੀਗਾ ਅਤੇ ਹੁਣ ਉਸ ਖੋਲੀ 'ਚ ਪਾਣੀ ਦੀਆਂ ਬੋਤਲਾਂ ਲੋਕ ਜਲੰਧਰ ਲੌਟ ਸਾਈ ਲੈ ਗਏ ਲੋਕ ਮੀਂਹ ਦੇ ਨਲਾਏ ਉਹ ਪਾਣੀ ਦੇ ਨਾਲ ਇੱਦਾਂ ਦਾ ਸੀਗਾ ਅਤੇ ਬਸ ਉਹਨੂੰ ਫਿਰ ਸਦੂਕ ਦੇ ਵਿੱਚ ਪਾਇਆ ਰੂੰ ਲਿਆਂਦਾ ਲੂਣ ਲਿਆਂਦਾ ਫਿਰ ਇੱਦਾਂ ਇੱਦਾਂ ਲਟਕਾਇਆ ਇੱਦਾਂ ਕੰਡਾ ਸੀ ਉੱਥੇ ਹੀ ਖੇਲਦੀਆਂ ਰਹਿੰਦੀਆਂ ਸੀ ਉੱਥੇ ਸਾਰਾ ਦੇਖਿਆ ਸਾਰਾ ਦੇਖਿਆ ਸਾਰਾ ਦੇਖਿਆ ਉੱਥੇ ਹੀ ਆਏ ਆ ਵੀ ਚਕਾਲਾਂ ਨੂੰ ਆ ਜਾਣਾ ਸਵੇਰ ਨੂੰ ਫਿਰ ਚਲੇ ਜਾਣਾ ਨੇੜੇ ਤਾਂ ਹੁੰਦਾ ਸੀ ਸਾਡੇ ਪਿੰਡੋਂ ਤੁਰ ਕੇ ਸਿੱਧੀਆਂ ਹੀ ਆ ਜਾਂਦੀਆਂ ਸੀ ਸਿੱਧੇ ਹੀ ਪੁੱਤ ਆ ਜਾਂਦਾ ਸੀ ਉੱਥੇ ਜੀ ਦਫਨਾਇਆ ਕਿੱਥੇ ਸੀ ਤਾਂ ਹਰਮੋਏ ਦੇਖਿਆ ਹਰਮੋਈ ਹਰਮੋਏ ਉੱਥੇ ਆ ਉੱਥੇ ਹਰਮੋਈ ਆ ਉਹਨਾਂ ਦਾ ਇੱਦਾਂ ਸੀ ਪੱਟੀ ਵਾਲੇ ਕਹਿੰਦੇ ਸੀ ਸਾਨੂੰ ਇੱਧਰ ਅਸੀਂ ਕਰਨਾ ਉਹਨਾਂ ਦਾ ਪਿੰਡ ਉਹ ਸੀਗਾ ਪੱਟੀ ਮੀਆਂ ਦਾ ਇੱਥੇ ਵੀ ਆਉਂਦਾ ਸੀ ਦੂਏ ਮਕਾਨ ਨੂੰ ਤਾਂ ਹੀ ਦੇ ਰੋੜ ਕੇ ਇੱਦਾਂ ਰੇਹੜੀ ਤੇ ਵਿਛਾ ਲਿਆਂਦਾ ਸੀ ਲੈ ਕੇ ਆਉਂਦੇ ਹੁੰਦੇ ਸੀ ਨਹੀਂ ਉਹ ਪਿੰਡ ਉਹਨਾਂ ਦਾ ਪੱਟੀ ਸੀਗਾ ਗੁਰੂ ਉਹਨਾਂ ਦੇ ਤੁਹਾਡੇ ਪਿੰਡ ਵਾਲੇ ਸੀ ਪਿੰਡ ਸਾਡਾ ਹੀ ਪਿੰਡ ਦੇ ਉਹ ਸਾਈ ਦੇ ਬਾਬੇ ਇਹਨਾਂ ਦੇ ਵਿੱਚੋਂ ਹੀ ਸੀਗੇ ਨਹੀਂ ਉਹਨਾਂ ਦਾ ਪਿੰਡ ਪੱਟੀ ਸੀ ਅੱਛਾ ਪੱਟੀ ਪੱਟੀ ਵਾਲੇ ਕਹਿੰਦੇ ਸੀ ਅਸੀਂ ਨਹੀਂ ਜਾਣਾ ਹਰਮੋਇਆਂ ਵਾਲੇ ਕਹਿੰਦੇ ਅਸੀਂ ਨਹੀਂ ਜਾਣਾ ਤਾਜੋ ਵਾਲੀ ਫਿਰ ਸਾਰੇ ਪਿੰਡਾਂ ਦੇ ਗੱਬੇ ਉਹਨਾਂ ਦੀ ਜਗ੍ਹਾ ਬਣਾਈ ਸਾਰਿਆਂ ਪਿੰਡਾਂ ਨੂੰ ਓਨੀ ਓਨੀ ਬਾਤ ਪੈਂਦੀ ਓਨੀ ਬੱਲੇ ਵਾਲਿਆਂ ਨੂੰ ਓਨੀ ਹਰਮੋਇਆਂ ਵਾਲੇ ਦੇ ਜਾਣੀ ਵਿੱਚ ਵਾ ਤਾਜੋਵਾਲ ਵਾਲਿਆਂ ਨੂੰ ਸਾਰਿਆਂ ਨੂੰ ਬਾਤ ਪੈਂਦੀ ਆ ਸਾਰਿਆਂ ਪਿੰਡਾਂ ਦੇ ਵਿਹਲਾ ਸੀ ਉਜਾੜ ਸੀ ਇਹ ਵਿਹਲੇ ਦੇ ਵਿੱਚ ਫਿਰ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਕਿੰਨੇ ਕੁ ਲੋਕ ਇਕੱਠੇ ਹੋਏ ਸੀ ਜਦੋਂ ਉਹਨਾਂ ਨੂੰ ਦਫਨਾਇਆ ਮੁਸਲਮਾਨ ਬਹੁਤ ਹੁੰਦੇ ਸੀ ਬਥੇਰੇ ਸੀ ਦੁਨੀਆਂ ਅੱਜ ਲੋਕੀ ਰੋਂਦੇ ਸੀ ਜਾਂ ਕਿੱਦਾਂ ਬਾਜਾ ਵੱਜਾ ਲਿਆਏ ਘੁਮਾ ਕੇ ਆਲੇ ਦੁਆਲੇ ਸਾਰੇ ਘੁਮਾ ਕੇ ਲਿਆਏ ਬਾਜਾ ਵੱਜਿਆ ਪੈਸੇ ਸਿੱਟੇ ਇੱਕ ਦਵਾਨੀ ਮੈਨੂੰ ਵੀ ਲੱਭੀ ਪਿੱਤਲ ਦੀ ਤਾਂ ਮੈਂ ਪੇਟੀ 'ਚ ਸਿੱਟ ਦਿੱਤੀ ਭਰਾਵਾ ਹੁਣ ਕਿਸੇ ਨੇ ਪਤਾ ਨਹੀਂ ਕਿੱਧਰ ਜਾਂ ਕਿੱਧਰ ਚਲੇ ਗਈਆਂ ਮੇਰੇ ਤਾਂ ਇਹ ਇੱਕ ਦਵਾਨੀ ਸਾਨੂੰ ਵੀ ਮੀਏ ਤੋਂ ਉਹਦੇ ਪੈਸੇ ਵੀ ਸਿੱਟੇ ਸੀ ਤਾਂ ਬਾਜਾ ਵੀ ਵੱਜਦਾ ਸੀ ਫਿਰ ਲਿਆ ਕੇ ਉੱਥੇ ਆ ਕੇ ਸੰਸਕਾਰ ਕੀਤਾ ਸੀ ਜਾਣੀ ਸਦੂਕ ਦੇ ਵਿੱਚ ਇੱਦਾਂ ਉਤਾਰ ਦਿੱਤਾ ਸਾਰਿਆਂ ਨੇ ਦੇਖਿਆ ਮੱਥਾ ਟੇਕਿਆ ਮੈਂ ਤਾਂ ਪੀਰਾਂ ਗੁਰਾਂ ਦੀ ਸਥਾਪਨਾ ਨਾਲ ਹੀ ਬਚੀ ਹੋਈ ਹਾਂ ਭਰਾਵਾ ਪਤਾ ਨਹੀਂ ਮੈਨੂੰ ਇੰਨੀ ਜ਼ਿੰਦਗੀ ਵੀ ਦੇਤੀ ਮੇਰੇ ਨਾਲ ਦੀਆਂ ਤੋਂ ਮਰ ਵੀ ਗਈਆਂ ਹੋਈਆਂ ਮੈਨੂੰ ਆ ਪਤਾ ਨਹੀਂ ਉਹਨਾਂ ਦੀ ਜਾਂ ਕੋਈ ਪੀਰਾਂ ਪਕੰਬਲਾਂ ਦੀ ਤੁਹਾਡੇ ਪਰਿਵਾਰ ਨਾਲ ਬਹੁਤ ਪਿਆਰ ਸੀ ਇੱਕ ਜੱਗੂ ਹੁਣਾਂ ਦੇ ਪਰਿਵਾਰ ਨਾਲ ਪਿਆਰ ਸੀ ਜੱਗੂ ਤਾਂ ਪਤਾ ਨਹੀਂ ਕਿੱਥੇ ਦਾ ਸੀਗਾ ਉਹ ਮਈਆਂ 'ਚ ਆਉਂਦਾ ਹੁੰਦਾ ਸੀ ਮੈਂ ਚੁਣ ਕੇ ਦੁੱਧ ਲਿਆਉਂਦਾ ਹੁੰਦਾ ਦੁੱਧ ਤਾਂ ਹੁਣ ਹੁਣ ਤਾਂ ਉੱਥੇ ਤਾਂ ਬਾਹਰ 'ਚ ਬਣ ਗਿਆ ਸਾਡਾ ਚਾਚਾ ਸੀ ਪਰ ਉਹ ਉਹਦੀਆਂ ਕੁੜੀਆਂ ਸੀ ਚਾਰ ਪਰ ਉਹਨਾਂ ਦੇ ਘਰ ਉਦਣ ਉਹ ਰਾਤ ਰਹੇ ਆ ਰਾਤ ਰਹੇ ਆ ਉਦਣ ਹਾਂ ਜਿੱਦਣ ਉਹ ਹਮਲਾ ਹੋਇਆ ਉਦਣ ਸਾਈਂ ਹੁਣੇ ਉਹਨਾਂ ਦੇ ਘਰ ਰਾਤ ਰਹੇ ਆ ਰਾਤ ਰਹਿਣੇ ਚ ਹੀ ਬਸ ਉਹ ਜੋ ਉਹਨਾਂ ਨੂੰ ਕੁੰਜੀਆਂ ਦੇ ਗਏ ਚਾਬੀਆਂ ਦੇ ਗਏ ਚਾਬੀਆਂ ਦੇ ਗਏ ਚਾਬੀਆਂ ਦੇ ਗਏ ਤਾਂ ਉਹ ਫਿਰ ਇਹ ਚਾਰਦਾ ਹੁੰਦਾ ਸੀ ਬੱਕਰੀਆਂ ਇਹਨਾਂ ਦਾ ਪੇ ਜਿਹੜਾ ਸੀਗਾ ਨਾ ਸਤੀਆ ਦਾ ਪਾਪਾ ਬੱਕਰੀਆਂ ਤਾਂ ਮੇਰਾ ਭਰਾ ਵੀ ਚਾਰਦਾ ਰਿਹਾ ਫਕੀਰ ਵੀ ਚਾਰਦਾ ਮੇਲੇ ਤੋਂ ਬਾਅਦ ਮੇਲਾ ਹੋਣਾ ਹਰੇਕ ਨੇ ਚੰਡਾ ਹਰੇਕ ਨੇ ਬੱਕਰਾ ਹਰੇਕ ਨੇ ਛੇਲਾ ਹਰੇਕ ਨੇ ਬੱਕਰੇ ਚੜਾਉਂਦੇ ਉੱਥੇ ਉਹ ਪਛੇਲੇ ਕਈ ਹੋ ਜਾਣੇ ਫਿਰ ਉਹ ਬਾਹਰ ਫੇਰ ਤੋਰ ਕੇ ਲਿਆਉਣੇ ਇਹ ਬਾਬਿਆਂ ਨੇ ਭੇਜਣੇ ਉਹ ਮਤਲਬ ਬਾਬਿਆਂ ਦੇ ਬੱਕਰੇ ਚਾਰਦੇ ਹੁੰਦੇ ਬੱਕਰੀਆਂ ਆਹੋ ਉਹਨਾਂ ਦੀਆਂ ਬੱਕਰੀਆਂ ਅੱਛਾ ਅੱਛਾ ਚਾਰਨ ਜਾਣਾ ਫਿਰ ਚਾਰਨ ਜਾਣਾ ਉਹ ਫਿਰ ਇਹ ਵੀ ਮੇਲਾ ਵੀ ਚਾਰਦਾ ਰਿਹਾ ਫਿਰ ਜਾਣੀ ਜਾਣ ਲੱਗੇ ਉਹ ਰਾਤ ਉਹਨਾਂ ਦੇ ਰਹੇ ਤਾਂ ਫਿਰ ਜਾਣੀ ਉਹ ਗੱਡੀ ਦੀਆਂ ਮਾਲਕਾਂ ਕੁੜੀਆਂ ਬਣ ਗਈਆਂ ਮੈਂ ਗਈ ਸੀ ਮੈਂ ਤਾਂ ਮੇਰੀ ਭਤੀਜ ਨੂੰ ਗਈਆਂ ਸੀ ਦੋ ਜਣੀਆਂ ਤਾਂ ਮੈਂ ਇੱਦਾਂ ਤੁਹਾਡੇ ਟੱਬਰ 'ਚੋਂ ਵੀ ਆਹੋ ਸਾਡੇ ਟੱਬਰ ਦੇ ਵਿੱਚੋਂ ਤਾਂ ਨਹੀਂ ਉੱਦਾਂ ਜਾਣੀ ਜਿਹੜਾ ਹੈਗੇ ਆ ਸਾਡੇ ਗੋਤੀ ਨਹੀਂ ਉੱਦਾਂ ਹੈਗੇ ਬੋਲਦੇ ਜਾਂਦੇ ਆ ਸਾਡੇ ਨਸੀਬ ਚੰਗਾ ਆ ਤਾਂ ਉਹ ਗਈ ਤਾਂ ਮੈਂ ਉਹਨੂੰ ਗੱਲਾਂ ਦੱਸ ਕੇ ਫਿਰ ਮੈਨੂੰ ਕਹਿੰਦੀ ਕਿ ਚੰਨੋ ਤਾਂ ਮੇਰੇ ਨਾਲ ਜ਼ਿਆਦਾ ਫਸਾਇਆ ਕਹਿੰਦੀ ਕਹਿੰਦੇ ਤਾਂ ਗੱਦੀ ਮੈਨੂੰ ਦੇ ਦੇ ਕਹਿੰਦੀ ਮੈਂ ਉਹਦੇ ਨਾਲ ਗੱਲਾਂ ਦੱਸਾਂ ਵੀ ਇੱਦਾਂ ਹੋਈ ਇੱਦਾਂ ਹੋਈ ਕਹਿੰਦੀ ਇਹ ਚੰਨੋ ਤੈਨੂੰ ਤਾਂ ਮੇਰੇ ਨਾਲ ਜ਼ਿਆਦਾ ਪਤਾ ਆ ਮੈਂ ਕਿਹਾ ਮੈਂ ਕਿਹੜੀ ਕੋਈ ਗੱਦੀ ਲੈਣੀ ਵੀ ਗੱਦੀ ਤਾਂ ਤੂੰ ਲੈ ਗਈ ਆ ਅਸੀਂ ਬਸ ਠੀਕ ਹੀ ਆ ਜਾਈਦਾ ਸੀ ਮੱਥਾ ਟੇਕ ਆਈਦਾ ਸੀ ਬਸ ਕਾਫੀ ਰੌਣਕਾਂ ਹੁੰਦੀਆਂ ਸੀ ਨਾ ਜੀ ਮੇਲੇ ਕਿੰਨੇ ਕੁ ਲੱਗਦੇ ਸੀ ਤੁਹਾਡੇ ਪਿੰਡ ਦਵਾਨੀ ਚਵਾਨੀ ਵੀ ਬਹੁਤ ਕੰਮ ਦਿੰਦੀ ਸੀਗੀ
ਤਾਂ ਉਹਦੇ ਕੋਲ ਇੰਨੇ ਕੁ ਪੈਸੇ ਮਿਲਦੇ ਸੀ, ਇੰਨੇ ਕੁ ਪੈਸਿਆਂ 'ਚ ਅਸੀਂ ਮੇਲਾ ਦੇਖ ਆਈਦਾ ਸੀ। ਫਿਰ ਨਕਲਾਂ ਕਦੀ ਕਿਤੇ ਹੋਣੀਆਂ, ਕੋਈ ਕਿਤੇ ਹੋਣੀਆਂ, ਬਹੁਤ ਬਾਗਾਂ ਦੇ ਵਿੱਚ ਹੁੰਦੀ ਸੀ। ਕੁੜੀਆਂ ਵੀ ਜਾਂਦੀਆਂ ਨਕਲਾਂ ਦੇਖਣ? ਕੁੜੀਆਂ ਵੀ ਦੇਖ ਲੈਣ, ਤੇ ਉਹਦੇ ਵਿੱਚ ਕੀ ਥਾਈ ਹੋਣਾ, ਉਹਦਾ ਟੱਬਰ ਸੀ। ਅੱਛਾ ਅੱਛਾ। ਬੀਬੀ ਹੁਣੀ ਜਿਹੜਾ ਜਾਂਦੀਆਂ ਹੁੰਦੀਆਂ ਸੀ, ਉਹਨੇ ਰਾਤ ਨੂੰ ਜਾਣਾ, ਦੋ ਤਾਂਗੇ ਆਉਣੇ। ਅੱਛਾ। ਜੈਨਵੇ ਹੁਣਾਂ ਨੇ, ਇੱਕ ਨਰਾਣੀ ਸੀ, ਇੱਕ ਨਜੈਨਵੇ ਸੀਗਾ। ਮਾਈ ਬੀਰੋ ਸੀਗੀ, ਫਜ਼ਲ ਸ਼ਾਹ ਦੀ ਬੀਬੀ ਬੀਰੋ ਸੀ, ਪੀੜੀ 'ਚ ਬੈਠੀ ਰਹਿੰਦੀ ਹੁੰਦੀ ਸੀ, ਮੋਟੀ ਜਿਹੀ ਸੀਗੀ। ਤਾਂ ਉਹਨੇ ਨਾ ਇਹ ਜਿਹੜਾ ਰਾਤ ਨੂੰ ਦੋ ਤਾਂਗੇ ਆਉਣੇ, ਤਾਂਗਿਆਂ ਦੇ ਵਿੱਚ ਚੁੱਪ ਕਰਕੇ ਬੈਠਣਾ, ਚੁੱਪ ਕਰਕੇ ਬਹਿ ਕੇ ਤਾਂ ਮਕਾਨ ਨੂੰ ਜਾਣਾ, ਮਕਾਨ ਦੇ ਮੂਹਰੇ ਯਾਨੀ ਪਿੱਛੋਂ ਨਮਸਕਾਰ ਕਰਕੇ ਮਕਾਨ ਦੇ ਪਿਛਲੇ ਪਾਸੇ ਬੈਠਣਾ, ਉਹਨੂੰ ਪਿਛਲੇ ਪਾਸੇ ਬੈਠਣਾ। ਇਹ ਉੱਥੇ ਕੁਆਲੀਆਂ ਹੋਣੀਆਂ, ਦੋ ਘੰਟੇ ਘੰਟਾ ਸੁਣਨਾ, ਉਹਦੇ ਤਾਂਗਿਆਂ 'ਚ ਬੈਠਣਾ, ਉਹਦੇ ਮੁਰਗੇ ਘਰ ਨੂੰ ਆ ਜਾਣਾ। ਇੱਕ ਸਾਲ ਬਾਅਦ ਜਾਂਦੀਆਂ ਹੁੰਦੀਆਂ, ਸਾਲ ਬਾਅਦ ਜਾ ਕੇ ਚਿੱਟੀਆਂ ਚਾਦਰਾਂ ਹੋਣੀਆਂ, ਤਾਂ ਉੱਤੇ ਲਾਲ ਜਿਹਾ ਛਿੱਟੇ ਪਏ ਹੋਣੇ, ਲਾਲ ਜਿਹਾ ਰੰਗ ਜਿਹਾ ਇਹਦੇ। ਮੈਂ ਵੀ ਦੇਖੀਆਂ ਜਾਂਦੀਆਂ ਉਹਨੂੰ ਬੀਬੀਆਂ, ਉਹਨਾਂ ਦੇ ਨਾਲ ਘੁੰਮਦੇ, ਤਾਂ ਬਸ ਉਹ ਬਹਿੰਦੀਆਂ ਮਕਾਨ ਦੇ ਮਗਰ, ਅਗਰ ਪਿਛਲੇ ਪਾਸੇ ਹੁੰਦੀਆਂ। ਤੁਸੀਂ ਵੀ ਨਾਲ ਬਹਿਣਾ? ਅਸੀਂ ਤਾਂ ਫਿਰ ਰਾਤ ਨੂੰ ਘੱਟੇ ਜਾਂਦੇ, ਦਿਨੇ ਦਿਨੇ ਜਾ ਲੈਂਦਾ ਸੀ, ਦਿਨੇ ਦਿਨੇ ਜਾ ਲੈਂਦਾ। ਰਾਤ ਨੂੰ ਵੀ, ਰਾਤ ਨੂੰ ਉਹ ਹੀ ਜਾਂਦੀਆਂ ਹੁੰਦੀਆਂ ਸੀ, ਉਹ ਵੀ ਚਿਰਾਗਾਂ ਵਾਲੇ ਦਿਨ, ਚਿਰਾਗਾਂ ਵਾਲੇ ਦਿਨ ਰਾਤ ਨੂੰ ਜਾਣਾ, ਚਿਰਾਗ ਜਾਣੇ ਆ ਵਾਲ ਕੇ ਬਸ ਉਹਨੇ ਆ ਜਾਣਾ। ਹੋਰ ਵੀਰਾ ਇੱਦਾਂ ਦਾ ਸਮਾਂ ਸੀ, ਇਹ ਆਹ ਸਮਾਂ ਕੱਟਿਆ। ਉਹ ਮਿਲਣ ਆਉਂਦੇ ਆ, ਤੁਸੀਂ ਕਦੀ ਮਿਲੇ ਆ? ਆਉਂਦੇ ਹੁੰਦੇ ਆ, ਉੱਥੇ ਰੌਲਾ ਤਾਂ ਕਈ ਵਾਰੀ ਪਿਆ ਸਾਡੇ ਪਿੰਡ ਵੀ, ਪਈ ਅੱਜ ਉਹਨਾਂ ਨੇ ਆਉਣਾ, ਪਰ ਆਏ ਮੈਂ ਦੇਖੇ ਨਹੀਂ, ਆਉਂਦੇ ਆ ਆਏ ਮੈਂ ਦੇਖੇ ਨਹੀਂ, ਨਾ ਮੈਨੂੰ ਪਤਾ ਹੀ ਆ। ਹੁਣ ਮੈਂ ਤਾਂ ਮੇਲਾ ਦੇਖੇ ਨੂੰ ਬਹੁਤ ਸਾਰੀਆਂ ਹੋ ਗਈਆਂ, ਉਹ ਹੀ ਪਿਛਲੇ ਦੇਖਿਓ ਯਾਦ ਆਉਂਦੇ ਆ, ਪਿਛਲੇ ਦੇਖਿਓ ਚੇਤੇ ਆਉਂਦੇ ਆ, ਹੋਰ ਹੁਣ ਦਾ ਨਹੀਂ ਕੋਈ ਵੀ ਪਤਾ। ਅੱਛਾ, ਪੂਰੀ ਇੱਕ ਦੂਜੇ ਦੀ ਇੱਜ਼ਤ ਕਰਦੇ ਹੁੰਦੇ ਸੀ, ਹੈ ਨਾ? ਹਾਂ, ਇੱਜ਼ਤ ਕਰਦੇ, ਕੋਈ ਕਿਸੇ ਦੀ ਮਜ਼ਦੂਰੀ ਨਹੀਂ ਰੱਖਦਾ? ਨਹੀਂ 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 ਨਹੀਂ, ਮਿਹਨਤ ਨਹੀਂ ਰੱਖਦਾ ਸੀ? ਨਹੀਂ ਰੱਖਦੇ ਸੀ, ਦਿੰਦੇ ਸੀ, ਔਰ ਇੱਜ਼ਤ ਕਰਨ ਵਾਲੇ ਬੰਦੇ ਸੀ, ਹੈ ਨਾ? ਠੀਕ ਸੀਗੇ, ਸਾਡੇ ਭਾਜਨ ਸਾਡੇ ਨਾਲ ਤਾਂ ਬਹੁਤ ਸਹੀ ਰਹੇ ਆ। ਐਵੇਂ ਕਰਨ, ਮੇਰਾ ਪੇ ਬੁਣਦਾ ਹੁੰਦਾ ਸੀ, ਬੁਣਦਾ ਹੁੰਦਾ ਸੀ, ਉਹ ਮਾਂ ਨੇ ਸੂਤ ਲਿਆਉਣਾ, ਉਹਨੇ ਨਾਲ ਦਾਣੇ ਦੇ ਦੇਣੇ ਉਹਨੇ। ਅੱਛਾ। ਉਹਨੇ ਹੀ ਦਾਣੇ ਦੇਣੇ, ਤਾਂ ਚੱਲ ਉਹ ਦਿਨ ਟੱਬਰ ਨੇ ਰੋਟੀ ਖਾ ਲੈਣੀ, ਕੱਪੜਾ ਬੁਣ ਕੇ ਉਹਨਾਂ ਦੇ ਘਰ ਦੇਣੇ, ਪੈਸੇ ਦੇ ਦੇਣੇ ਉਹਨੂੰ। ਸਾਡੇ ਪਿੰਡ ਦੀਆਂ ਬੁੜੀਆਂ ਕੱਤਦੀਆਂ ਬਹੁਤ ਸੀਗੀਆਂ, ਮੁਸਲਮਾਨਾਂ ਦੀਆਂ, ਕੱਤ ਕੱਤ ਕੇ ਕਿਤੇ ਜਿਹਦੇ ਕਿਤੇ ਲੋਕਾਂ ਨੇ ਸੂਤ ਢੋਇਆ ਸਾਡੇ ਪਿੰਡੋਂ, ਬਹੁਤ ਗੱਡੇ, ਇੱਕ ਮਹੀਨਾ ਗੱਡੇ ਲੱਗੇ ਲੱਗੇ ਰਹੇ, ਲੈ ਗਏ ਲੋਕਾਂ ਦੇ ਪਿੰਡ ਲੁੱਟ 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 ਕੇ। ਜੋ ਤੁਸੀਂ ਪਿੰਡ 'ਚ ਸੀ, ਤੁਸੀਂ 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 ਕੁਛ ਨਹੀਂ ਲੁੱਟਿਆ ਨਾ? ਤੁਸੀਂ ਪਿੰਡ 'ਚ ਕੁਛ ਨਹੀਂ ਲੁੱਟਿਆ, ਮੇਰੇ ਬਾਪੂ ਨਹੀਂ ਸੀ ਇੱਦਾਂ ਦਾ। ਜੋ ਲੁੱਟਿਆ ਉਹ ਜ਼ਮੀਨ 'ਚ ਦੱਬਣਾ ਪੈ ਗਿਆ? ਆਹੋ, ਵੰਗਾਂ ਲਿਆਈਆਂ ਸੀਗੀਆਂ, ਉਹ ਤੁਸੀਂ ਵੰਗਾਂ ਲਿਆਈਆਂ ਵੀ ਪਾਵਾਂ ਕਰਾਂਗੇ, ਉਹ ਬਸ ਭਰਾਵਾਂ ਨੇ ਸਟਾਰਤੀਆਂ। ਕੁੜੀਆਂ ਲਗਾਏ ਆ, ਉਹ ਕੁੜੀ ਦਾ ਪਤਾ ਲੱਗਾ ਵੀ ਉਹ ਕੁੜੀ ਲੈ ਗਏ, ਉਹ ਬਹੁਤ ਸੁਨੱਖੀ ਸੀਗੀ, ਕੁੜੀ ਦਾ ਮਾਪੇ ਵੀ ਬਹੁਤ ਚੰਗੇ ਸੀਗੇ, ਘਰੋਂ ਬੜੇ ਅਮੀਰ ਲੋਕ ਸੀ ਉਹ, ਅਤੇ ਆ ਪਟੇ ਜਿਹੇ ਆ, ਉਹ ਕੁੜੀ ਨੇ ਵਾਹ ਕੇ ਰੱਖਣੇ ਆ ਪਟੇ ਜਿਹੇ, ਹੈਂ ਕਹਿੰਦੇ ਉੱਚੀ ਬਹੁਤ ਸੀ, ਲੰਬੀ ਸੀਗੀ ਉਹ ਕੁੜੀ। ਫਿਰ ਜਾਂਦੇ ਆਉਂਦੇ ਉਹਨੂੰ ਇੱਦਾਂ ਅਸੀਂ ਤਾਂ ਨਹੀਂ ਦੇਖੀ, ਉੱਥੇ ਫਿਰ ਬਾਅਦ 'ਚ ਕੁੜੀ ਮਿਲੀ ਸੀ, ਕਹਿੰਦੇ ਕਈਆਂ ਨੂੰ, ਕਹਿੰਦੇ ਕਾਲਾ ਸੂਟ ਪਾਇਆ, ਕਾਲੀ ਚੁੰਨੀ ਦਿੱਤੀ ਸੀ ਉਹਦੇ 'ਤੇ, ਤਾਂ ਉਦੋਂ ਕੁੜੀ ਰੋਂਦੀ ਸੀ ਉਹ, ਜਿਹਨਾਂ ਨੇ ਦੇਖੀ ਅਸੀਂ ਨਹੀਂ ਦੇਖੀ। ਤੁਸੀਂ ਪਹਿਲਾਂ ਦੇਖੀ ਆ? ਨਹੀਂ, ਪਹਿਲਾਂ ਦੇਖੀ ਹੋਈ ਆ, ਪਹਿਲਾਂ ਦੇਖੀ, ਛੋਟੀ ਜਿਹੀ ਹੁੰਦੀ ਆ, ਇੱਦਾਂ ਦੀ ਖੇਡਦੀਆਂ, ਇੱਦਾਂ ਕਹਿਣਾ ਨਹੀਂ ਅਸੀਂ ਜਾਈਏ ਕੋਈ, ਇਹ ਇੱਕ ਇਹੋ ਹੀ ਕੁੜੀ ਮੈਨੂੰ ਸੁਣਿਆ, ਹੋਰ ਨਹੀਂ ਕੋਈ ਲਗਾਈ, ਉਹ ਹੀ ਕੁੜੀ ਸੀ ਜਿਹੜੀ ਲੈ ਗਏ ਸੀ। ਉਸ ਵੇਲੇ ਤਾਂ ਨਹੀਂ ਬੀਬੀ ਲੜਾਈਆਂ ਹੁੰਦੀਆਂ ਹੋਣੀਆਂ ਜਦੋਂ ਪਹਿਲਾਂ 47 ਤੋਂ ਪਹਿਲਾਂ ਕੋਈ ਲੜਦੇ ਦੇਖੇ ਸੀ ਬੰਦੇ? ਕੋਈ ਨਹੀਂ ਦੇਖਿਆ ਲੜਦਾ, ਪਹਿਲਾਂ ਕੋਈ ਨਹੀਂ ਦੇਖਿਆ ਲੜਦਾ, ਲੜਾਈ ਇਹੋ ਹੀ ਅਸੀਂ ਦੇਖੀ ਆ। ਈਦ ਵਾਲਾ ਦਿਨ ਸੀ ਜਿੱਦਣ ਲੜਾਈ ਹੋਈ, ਈਦ ਇਹਨਾਂ ਨੂੰ ਪੜ੍ਹਨ ਨਹੀਂ ਦਿੱਤੀ ਉਹਨਾਂ ਨੇ, ਉਦਣ ਇਹਨੇ ਹਮਲਾ ਕੀਤਾ, ਰਲ ਗਏ ਸੀ ਸਾਰੇ, ਆ ਸਾਡੇ ਪਿੰਡ ਦਾ ਸੀ ਜਸੇਦਾਰ ਤਨਾਸੂ, ਕਹਿੰਦਾ ਮੈਂ ਨਾਲ ਸੀ, ਪਿੰਡ ਦਾ ਆਈ ਸੀ, ਪੁਰ ਦਾ ਵੀ ਗਿਆ ਸੀ ਉੱਥੇ, ਪੁਰ ਦਾ ਵੀ ਗਿਆ, ਸਾਰੇ ਪਿੰਡਾਂ 'ਚੋਂ ਇੱਦਾਂ ਦੇ ਜੀਵ ਲੈ ਗਏ ਅਸੀਂ ਕੱਢ ਕੇ, ਜਿੰਨੇ ਜਿੰਨੇ ਉੱਥੇ ਠੱਕਰਵਾਲ, ਨਡੌਲਾ, ਪਜੌੜਾ, ਸਾਰੇ ਉੱਧਰ ਘੋੜਿਆਂ 'ਚ ਚੜ੍ਹੇ ਹੋਏ ਸੀ, ਕਹਿੰਦੇ ਘੋੜਿਆਂ 'ਚ ਚੜ੍ਹ ਕੇ ਆਏ ਆ। ਵੀ ਤੁਹਾਨੂੰ ਤਾਂ ਦੁੱਖ ਹੋਣਾ ਨਾ, ਇੱਦਾਂ ਕਾਹਤੇ ਹੋ ਗਿਆ ਨਾ? ਆਹੋ, ਕਾਹਤੇ ਹੋ ਗਿਆ ਦੁੱਖ ਸਾਨੂੰ ਤਾਂ। ਚਲੋ ਜੇ ਮੰਨ ਲਓ ਇੱਦਾਂ ਨਾ ਹੁੰਦੀ ਤਾਂ ਫਿਰ ਤੁਸੀਂ ਜ਼ਿਆਦਾ ਵਧੀਆ ਰਹਿਣਾ ਸੀ ਪਿੰਡ ਤੁਹਾਡਾ? ਰੱਬ ਜਾਣੀ, ਇੱਦਾਂ ਦਾ ਤਾਂ ਕੋਈ ਪਤਾ ਨਹੀਂ ਕਿ ਇਸ ਤਰ੍ਹਾਂ ਬੜੇ ਆਨੰਦ 'ਚ ਵੱਸਦੇ ਸੀ, ਆਨੰਦ 'ਚ ਵੱਸਦੇ ਸੀ। ਚਲੋ ਬੀਬੀ, ਜੇ ਹੁਣ ਤੁਹਾਡੀਆਂ ਸਹੇਲੀਆਂ, ਇੱਕ ਤਾਂ ਸੀਗੀ ਸ਼ਰੀਫਾਂ, ਇੱਕ ਉਹ ਚੀਰਾਂ ਦੀ ਕੁੜੀ ਦਾ ਕੀ ਨਾਂ ਦੱਸਿਆ ਤੁਸੀਂ? ਬਸ਼ੀਰਾਂ। ਅਤੇ ਜੇ ਉਹ ਜਿਉਂਦੀਆਂ ਹੋਣ ਜਾਂ ਉਹਨਾਂ ਦਾ ਪਰਿਵਾਰ? ਉਹ ਚੀਰਾਂ ਦੀ ਕੁੜੀ ਸੀ। ਹਾਂਜੀ, ਜਿਹੜੀ ਬਸ਼ੀਰਾਂ ਕਹਿੰਦੀ, ਉਹ ਚੀਰਾਂ ਦੀ। ਉਹਨਾਂ ਨੂੰ ਕੋਈ ਸੁਨੇਹਾ ਦੇ ਦਿਓ, ਪਹੁੰਚ ਜਾਣੀ ਹੈ ਗੱਲ ਉੱਥੇ ਤੱਕ। ਅੱਛਾ, ਹਾਂ।
ਬੱਲੇ ਬੱਲੇ ਉਹ ਕੁੜੀ ਮੇਰੀ ਉਮਰ ਦੀ ਸੀਗੀ ਅਤੇ ਛੋਟੀ ਜਿਹੀ ਸੀ, ਸਿਰ ਵੀ ਵਾਹਿਆ ਜਾਣਾ ਹੋਣਾ, ਖੁੱਲ੍ਹਾ ਜਿਹਾ ਸਿਰ ਹੁੰਦਾ, ਇੱਦਾਂ ਘੁੰਮਦੀਆਂ ਫਿਰਦੀਆਂ ਰਹਿਣਾ। ਉਹਦੀਆਂ ਕੋਈ ਭੈਣਾਂ ਜਾਂ ਉਹਦੇ ਭਰਾਵਾਂ ਦਾ ਨਾਂ ਚੇਤੇ ਹੈ, ਅੱਬਾ ਦਾ ਨਾਮ? ਹਾਂ ਇਹ ਵੀ ਨਹੀਂ ਚੇਤੇ, ਉਹ ਕੁੜੀ ਚੇਤੇ ਆ ਵੀ ਉਹਨਾਂ ਦੇ ਘਰ ਅਸੀਂ ਜਾਂਦੇ ਹੁੰਦੇ ਸੀ, ਇੱਦਾਂ ਦਾ ਆ ਭਰਾਵਾ, ਮੈਂ ਤਾਂ ਕੁਛ ਨਹੀਂ ਹੋਰ ਜਾਣਦੀ। ਤੁਸੀਂ ਤਾਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਅੱਛਾ ਤੂੰ ਗੱਲ ਕਰ, ਮੈਂ ਤੁਹਾਡਾ ਆਉਣ ਪੱਲੇ ਪਾ ਲਿਆ। ਮੈਂ ਕਿਹਾ ਜੀ ਹਾਂ ਆਉਣ ਤੋਂ ਅਸੀਂ ਆ ਗਿਆ ਕਰਕੇ ਇਹਨੂੰ ਚੜ੍ਹ ਕੇ, ਮੈਂ ਕਿਹਾ ਹਮਲਾ ਕੀਤਾ ਸੀ ਜਿਹੜਾ, ਮੇਰੀ ਜਾਨ ਤਾਂ ਕੰਬਦੀ ਆ, ਮੇਰੇ ਪੁੱਤ ਨੂੰ ਮੇਰਾ ਆਪਰੇਸ਼ਨ ਕਰਾਇਆ ਅੱਖਾਂ ਦਾ, ਅੱਖਾਂ ਦੀ ਨਿਗਾਹ ਜਿਹੀ ਘੱਟ ਸੀਗੀ ਤਾਂ ਆਪਰੇਸ਼ਨ ਕਰਾਇਆ, ਤਾਂ ਹੁਣ ਆਪਰੇਸ਼ਨ ਨਾਲ ਗਰਮੀ ਕਰਕੇ ਆਪਰੇਸ਼ਨ ਨਾਲ ਮੈਨੂੰ ਨਾ ਜ਼ਿਆਦਾ ਹੋਈ ਉਹ ਆ, ਹੋਰ ਇੱਦਾਂ ਕਰਕੇ ਮੈਂ ਤਾਂ ਤੁਸੀਂ ਮੈਂ ਤਾਂ ਦੱਸਿਆ ਸੀ ਵੀ ਕਾਕਾ ਮੇਰੀ ਸਿਹਤ ਨਹੀਂ ਖੜੀ, ਇਹ ਉਸ ਬਲੇ ਅਸੀਂ ਗਏ ਉਸ ਬਹੁਤੀ ਬਿਮਾਰ ਸੀ, ਇਹ ਵੀ ਗਏ ਉਸ ਵਿੱਚ, ਤਾਂ ਬਸ ਮੈਂ ਕਿਹਾ ਚੱਲ ਜੇ ਹੁਣ ਤੁਸੀਂ ਆਏ ਹਾਂ ਤਾਂ ਚੱਲ ਮਾੜਾ ਮੋਟਾ ਦੱਸ ਦਿੰਦੇ। ਬਹੁਤ ਸੋਹਣਾ ਦੱਸਿਆ ਜੀ, ਬਹੁਤ ਸੋਹਣਾ ਦੱਸਿਆ। ਚਲੋ ਜੀ ਬਹੁਤ ਬਹੁਤ ਮਿਹਰਬਾਨੀ ਜੀ, ਇੱਕ ਮੁਲਾਕਾਤ ਹੋਰ ਕਰਾਂਗੇ ਜਿਹੜਾ ਠਹਿਰ ਕੇ ਗਰਮੀ ਘਟਣ ਤੋਂ ਬਾਅਦ।